ਉਹ ਸੁਣਿਆ ਨਹੀਂ, ਦੁਬਾਰਾ ਬੋਲੀ। ਇਹ ਡੱਬੇ ਜੇ ਨੂੰ ਨਾ ਠੀਕ ਕਰਾ ਲਓ ਤੇ ਨਾਲੇ ਘਰ ਦਾ ਲੈਪਟਾਪ ਵੀ ਖਰਾਬ ਆ। ਅੱਜ ਹੀ ਜਾਓ ਐਜਟੈਕ ਵਾਲਿਆਂ ਕੋ, ਨਹੀਂ ਤਾਂ ਘਰੇ ਰੋਟੀ ਨਹੀਂ ਮਿਲਣੀ। ਜੀ ਹਾਂ, ਐਜਟੈਕ ਰਿਪੇਅਰਸ ਜੋ ਆਈਫੋਨਸ, ਆਈਪੈਡਸ, ਟੈਬਲੇਟਸ, ਸੈਮਸੰਗ, ਲੈਪਟਾਪ, ਪੀਸੀ ਗੱਲ ਕੀ ਹਰ ਤਰ੍ਹਾਂ ਦੀ ਡਿਵਾਈਸਿਸ ਦੀ ਰਿਪੇਅਰ ਕਰਦੇ ਨੇ, ਉਹ ਵੀ ਅਫੋਰਡੇਬਲ ਪ੍ਰਾਈਸਿਸ ਤੇ। ਇਹਨਾਂ ਦੀ ਕੁਆਲਿਟੀ ਵੀ ਪਰਫੈਕਟ ਹੈ। ਇਹ ਗੈਜਟ ਸੇਲ ਵੀ ਕਰਦੇ ਨੇ ਤੇ ਹਰ ਤਰ੍ਹਾਂ ਦੀ ਅਸੈਸਰੀਜ਼ ਵੀ ਮਿਲਦੀਆਂ ਨੇ। ਐਜਟੈਕ ਰਿਪੇਅਰ 620N ਲੇਕ ਰੋਡ, South Lake, West Australia 6164. For free quote, call or text 0481 577 000. क्या ਉਹ ਸੁਣਿਆ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਤੇ ਰੇਡੀਓ ਤਿਰੰਗ ਵੱਲੋਂ। ਅੱਜ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਹਾਜ਼ਰ ਹਾਂ ਸ਼ੈਲੀ ਜੀ ਨੂੰ ਲੈ ਕੇ ਇਸ ਸ਼ੋਅ ਤੇ। ਸੋ ਸ਼ੈਲੀ ਜੀ, ਅਗੇਨ ਵੈਲਕਮ ਟੂ ਦ ਸ਼ੋਅ ਵਿਦ ਅਸ। ਤੁਸੀਂ ਹਮੇਸ਼ਾ ਵਧੀਆ ਚੀਜ਼ਾਂ ਦਰਸ਼ਕਾਂ ਨੂੰ ਸਾਡੇ ਦੱਸਦੇ ਹੋ। ਸੋ ਆਈ ਬਿਲੀਵ ਅੱਜ ਵੀ ਅਸੀਂ ਕੁਝ ਬਹੁਤ ਵਧੀਆ ਗੱਲ ਕਰਨ ਜਾ ਰਹੇ ਹਾਂ, ਜਿਹੜਾ ਤੁਸੀਂ ਇੰਟਰੋਡਕਸ਼ਨ ਦੇ ਸਕਦੇ ਹੋ। ਸੋ ਯੈਸ, ਆਈ ਵਿਲ ਗਿਵ ਯੂ ਦੈਟ ਓਪਰਚੁਨਿਟੀ ਕਿ ਤੁਸੀਂ ਸ਼ੁਰੂ ਕਰੋ ਅੱਜ ਦਾ ਸ਼ੋਅ ਜੀ। ਠੀਕ ਹੈ ਜੀ, ਥੈਂਕ ਯੂ ਐਂਡ ਫॉर दैट ਵਾਰਮ ਵੈਲਕਮ। ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਦਰਸ਼ਕਾਂ ਨੂੰ ਕਿ ਮੈਨੂੰ ਵੀ ਇਸ ਪ੍ਰੋਗਰਾਮ 'ਚ ਆ ਕੇ ਗੱਲਬਾਤ ਕਰਨ 'ਚ ਉਨੀ ਖੁਸ਼ੀ ਮਹਿਸੂਸ ਹੁੰਦੀ ਹੈ ਜਿੰਨੀ ਕਿ ਤੁਹਾਨੂੰ ਮੈਨੂੰ ਸੁਣ ਕੇ ਖੁਸ਼ੀ ਹੁੰਦੀ ਹੈ। ਤੇ ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਗੱਲ ਦਾ ਮੇਨ ਮਕਸਦ ਇਹ ਹੈਗਾ, ਪਰਪਸ ਇਹ ਹੈਗਾ ਕਿ ਆਪਾਂ ਗੱਲਾਂ ਤਾਂ ਬਹੁਤ ਕਰ ਸਕਦੇ ਹਾਂ, ਮਤਲਬ ਕਿਸੇ ਵੀ ਟੌਪਿਕ ਤੇ ਗੱਲ ਕਰ ਸਕਦੇ ਹਾਂ, ਪਰ ਜੇ ਉਹਨਾਂ ਗੱਲਾਂ ਕਰਨ ਤੋਂ ਬਾਅਦ ਸਾਡੀ ਸੋਚ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ, ਸਾਡੀ ਸੋਚ ਉੱਥੇ ਰਹਿੰਦੀ ਹੈ, ਤਾਂ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਅੱਜ ਆਪਾਂ ਇਸ ਗੱਲ ਬਾਰੇ ਗੱਲ ਕਰਾਂਗੇ ਕਿ ਵਾਟ ਕੈਨ ਵੀ ਡੂ ਟੂ ਇੰਪੈਕਟ ਦ ਸੋਚ, ਕਿ ਆਪਾਂ ਉਸ ਸੋਚ ਨੂੰ ਕਿੱਦਾਂ ਥੋੜਾ ਜਿਹਾ ਠੀਕ ਕਰਨਾ, ਜਾਂ ਸੋਚ ਨੂੰ ਕਿੱਦਾਂ ਥੋੜਾ ਰਿਪੇਅਰ ਕਹਿਣਾ ਤਾਂ ਸ਼ਾਇਦ ਗਲਤ ਗੱਲ ਹੋ ਜਾਏਗੀ, ਪਰ ਉਸ ਸੋਚ ਨੂੰ ਕਿੱਦਾਂ ਇੰਪੈਕਟ ਕਰਨਾ ਤੇ ਕਿਸ ਤਰ੍ਹਾਂ ਬੈਟਰ ਕਰਨਾ। ਬਿਲਕੁਲ ਜੀ। ਸੋ ਬੇਸਿਕਲੀ ਅਸੀਂ ਕ੍ਰਿਟੀਕਲ ਥਿੰਕਿੰਗ ਬਾਰੇ ਗੱਲ ਕਰਾਂਗੇ ਅੱਜ। ਜਸਟ ਲੈਟਿੰਗ ਨੋ ਕਿ ਮਤਲਬ ਕਿਵੇਂ ਤੁਹਾਡੀ ਥਿੰਕਿੰਗ ਕਿਸ ਤਰੀਕੇ ਨਾਲ ਪਰਸੈਪਸ਼ਨ ਚੇਂਜ ਕਰ ਸਕਦੀ ਹੈ, ਐਂਡ ਹਾਊ ਕੈਨ ਯੂ ਮੇਕ ਦੈਟ ਚੇਂਜ ਇਨ ਯੋਰ ਲਾਈਫ ਬੇਸਡ ਔਨ ਦ ਥਿੰਕਿੰਗ ਯੂ ਹੈਵ। ਸੋ ਹਾਂਜੀ, तो सब तो पहला जी मैं ऑब्वियसली एक क्वेश्चन ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਤੁਸੀਂ ਕਿਹਾ ਕਿ ਐਕਸ਼ਨ ਵਿਦਆਊਟ ਚੇਂਜ ਇਨ ਥਿੰਕਿੰਗ ਰਿਜ਼ਲਟਸ ਇਨ ਦ ਸੇਮ ਐਕਸ਼ਨ ਆਫ ਨੋ ਚੇਂਜ। ਤੇ ਤੁਸੀਂ ਇੱਕ ਵਾਰੀ ਇਹਦੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਵੀ ਐਕਸਪ੍ਰੈਸ ਕਰ ਸਕਦੇ ਹੋ ਕਿ ਵਾਟ ਡਸ ਦਿਸ ਸਟੇਟਮੈਂਟ ਐਕਚੁਅਲੀ ਮੀਨਸ। ਕਹਿਣ ਦਾ ਮਤਲਬ ਹੈ ਕਿ ਲੈਟਸ ਸੇ ਕਿ ਮੈਂ ਕੋਈ ਟਾਸਕ ਆਪਣਾ ਸ਼ੁਰੂ ਕੀਤਾ, ਕੋਈ ਵੀ ਪ੍ਰੋਜੈਕਟ ਮੈਨੂੰ ਦਿੱਤਾ ਗਿਆ, ਤੇ ਮੇਰੀ ਇੱਕ ਸੋਚ ਸੀ ਉਹ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ, ਪਰ ਉਹਦੀ ਰਿਕੁਆਇਰਮੈਂਟ ਸੀ ਪ੍ਰੋਜੈਕਟ ਦੀ ਕਿ ਮੈਂ ਆਪਣੀ ਸੋਚ ਨੂੰ ਥੋੜਾ ਜਿਹਾ ਅੱਗੇ ਲੈ ਕੇ ਜਾਂਦੀ। ਤੇ ਲੈਟਸ ਸੇ ਕਿ ਮੈਂ ਇੱਕ ਪਹਿਲਾ ਪ੍ਰੋਜੈਕਟ ਕੀਤਾ ਤੇ ਉਹ ਮੇਰਾ ਪ੍ਰੋਜੈਕਟ ਕੋਈ ਬਹੁਤਾ ਜ਼ਿਆਦਾ ਪਰਫੈਕਸ਼ਨ ਤੇ ਨਹੀਂ ਹੋਇਆ। ਮੈਂ ਸੈਕਿੰਡ ਪ੍ਰੋਜੈਕਟ ਕੀਤਾ, ਪਰ ਮੈਂ ਆਪਣੀ ਥਿੰਕਿੰਗ ਤੇ ਕੋਈ ਇੰਪੈਕਟ ਜਾਂ ਕੋਈ ਚੇਂਜ ਨਹੀਂ ਲਿਆਂਦੀ, ਤੇ ਮੈਂ ਉਹਨੂੰ ਉਸੇ ਲੈਵਲ ਆਫ ਥਿੰਕਿੰਗ ਦੇ ਨਾਲ ਦੁਬਾਰਾ ਕਰਨਾ ਸ਼ੁਰੂ ਕਰ ਦਿੱਤਾ। ਸੋ ਇਸ ਥਾਟ ਦਾ ਇਹ ਮਤਲਬ ਹੈਗਾ ਕਿ ਜੇ ਆਪਾਂ ਆਪਣੀ ਥਿੰਕਿੰਗ ਵਿੱਚ ਕੋਈ ਚੇਂਜ ਨਹੀਂ ਲਿਆਂਦੇ ਤਾਂ ਆਪਣੇ ਰਿਜ਼ਲਟਸ ਉਹੀ ਰਹਿਣਗੇ ਜਿਹੜੇ ਪਹਿਲਾਂ ਸੀ। ਰਾਈਟ। ਸੋ ਆਈ ਥਿੰਕ ਹਾਂ ਤੁਸੀਂ ਬਹੁਤ ਵਧੀਆ ਚੀਜ਼ ਕਹੀ ਹੈ ਕਿ ਆਬਵੀਅਸਲੀ ਅਸੀਂ ਸੋਚਦੇ ਹਾਂ ਕਿ ਹਰ ਟਾਈਮ ਅਸੀਂ ਕੁਝ ਵਧੀਆ ਕਰੀਏ, ਬੈਟਰ ਦੈਨ ਬਿਫੋਰ, ਪਰ ਜਦੋਂ ਸਾਡੀ ਥਿੰਕਿੰਗ ਹੀ ਚੇਂਜ ਨਹੀਂ ਹੋ ਸਕਦੀ ਦੈਨ ਵੀ ਕੈਨ ਨਾਟ ਚੇਂਜ ਦ ਪਰਸੈਪਸ਼ਨ, ਹੈ ਨਾ। ਤੇ ਸਾਨੂੰ ਲੱਗੂਗਾ ਅਸੀਂ ਉਸੇ ਲੈਵਲ ਤੇ ਹੈਗੇ ਹਾਂ। ਐਂਡ ਆਈ ਥਿੰਕ ਕਿਸੇ ਨਾ ਕਿਸੇ ਤਰੀਕੇ ਨਾਲ ਥਿੰਕਿੰਗ ਇਜ਼ ਰਿਲੇਟਡ ਟੂ ਯੋਰ ਸੈਲਫ ਵਰਥ ਐਂਡ ਸੈਲਫ ਐਸਟੀਮ ਐਜ਼ ਵੈਲ, ਮੈਨੂੰ ਏਦਾਂ ਲੱਗਦਾ ਹੈ। ਬਿਕੋਜ਼ ਆਬਵੀਅਸਲੀ ਜੇ ਤੁਸੀਂ ਸੋਚਦੇ ਹੋ, ਪਰਸੀਵ ਕਰਦੇ ਹੋ, ਉਹ ਤੁਹਾਡੀ ਉਹ ਬਿਲਕੁਲ ਡਿਫਰੈਂਟ ਮਾਈਂਡ ਸੈਟ ਹੋ ਜਾਂਦਾ ਹੈ। ਐਂਡ ਦੈਨ ਯੂ ਥਿੰਕ ਕਿ ਤੁਸੀਂ ਇੰਨਾ ਵਧੀਆ ਨਹੀਂ ਕਰ ਰਹੇ ਆਪਣੀ ਲਾਈਫ 'ਚ, ਐਂਡ ਯੂ ਡੋਂਟ ਕੀਪ ਦੈਟ ਸੈਲਫ ਵਰਥ ਕਿ ਤੁਸੀਂ ਕਿੰਨਾ ਕੁਛ ਕਰ ਲਿਆ, ਬਟ ਫॉर ਯੂ ਇਟ ਇਜ਼ ਲਾਈਕ ਤੁਸੀਂ ਹੁਣੇ ਵੀ ਸਟਰਗਲ ਕਰ ਰਹੇ ਹੋ। ਸੋ ਆਈ ਕੈਨ ਕੰਪਲੀਟਲੀ ਅੰਡਰਸਟੈਂਡ ਜੀ। ਸੋ ਹਾਂਜੀ, ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੱਸਣਾ ਚਾਹੋਗੇ ਕਿ ਇਹ ਜਿਹੜੀ ਕ੍ਰਿਟੀਕਲ ਥਿੰਕਿੰਗ ਹੈ, ਇਹਦੀ ਬਾਉਂਡਰੀਜ਼ ਕੀ ਹੈਗੀਆਂ ਨੇ, ਮਤਲਬ ਵਾਟ ਆਰ ਦ ਕੰਡੀਸ਼ਨਸ। ਹਾਂਜੀ, ਬਾਉਂਡਰੀ ਕੰਡੀਸ਼ਨਸ ਇੱਕ ਪ੍ਰਿੰਸੀਪਲ ਹੈਗਾ ਜੀ ਕ੍ਰਿਟੀਕਲ ਥਿੰਕਿੰਗ ਦਾ, ਤੇ ਇਹ ਆਪਣੇ ਕੌਨਸ਼ੀਅਸ ਮਾਈਂਡ ਦੇ ਵਿੱਚ ਕਈ ਵਾਰੀ ਆਪਾਂ ਕੋਈ ਲਿਮਿਟਸ ਲਗਾ ਲੈਂਦੇ ਹਾਂ ਆਪਣੇ ਉੱਤੇ ਨਾ। ਹੁਣ ਜਿਵੇਂ ਇੱਕ ਇਨਸਾਨ ਜਿਹਦੇ 4-5 ਫਰੈਂਡਸ ਹੈਗੇ ਆ, ਜਾਂ ਇੱਕ ਇਨਸਾਨ ਦੀ ਲੈਟਸ ਸੇ $5000 ਮਹੀਨੇ ਦੀ ਇਨਕਮ ਹੈ,
ਤਾਂ ਉਹ ਬੰਦਾ ਆਪਣੇ ਕੰਫਰਟ ਜ਼ੋਨ 'ਚ ਬੜਾ ਖੁਸ਼ ਹੈ ਕਿ $5000 ਲਾਈਕ ਆਮ ਜਸਟ ਯੂਜ਼ਿੰਗ ਦਿਸ ਐਜ਼ ਐਨ ਐਗਜ਼ਾਮਪਲ, ਇਟ ਕੁਡ ਬੀ 10, ਇਟ ਕੁਡ ਬੀ 15, 20, ਐਨੀਥਿੰਗ। ਸੋ ਉਹ ਇਨਸਾਨ ਸੋਚ ਰਿਹਾ ਕਿ 3-4 ਫਰੈਂਡਸ ਹੋਣਾ ਇਜ਼ ਗੁੱਡ ਫॉर ਮੀ, ਰਾਈਟ? ਤੇ Right. $5000 ਪਰ ਮੰਥ ਕਮਾ ਲੈਣਾ ਇਜ਼ ਆਲਸੋ ਗੁੱਡ ਫॉर ਮੀ, ਰਾਈਟ? ਤੇ ਇਹ ਉਹਨੇ ਆਪਣੀ ਇੱਕ ਕੌਨਸ਼ੀਅਸ ਲੈਵਲ ਤੇ ਇੱਕ ਹੱਦ ਡਿਟਰਮਿਨ ਕਰ ਲਈ ਕਿ ਹੁਣ ਉਸ ਤੋਂ ਪਾਰ ਲੰਘਣਾ ਹੀ ਨਹੀਂ ਚਾਹੁੰਦਾ। Right. ਤੇ ਇਹ ਬਾਉਂਡਰੀ ਕੰਡੀਸ਼ਨਸ ਜਦੋਂ ਤੱਕ ਕੋਈ ਹੋਰ ਇਨਸਾਨ ਜਾਂ ਕੋਈ ਪ੍ਰੋਫੈਸ਼ਨਲ ਉਹਦੀਆਂ ਬ੍ਰੇਕ ਨਹੀਂ ਕਰੇਗਾ, ਉਹ ਬੰਦੇ ਦੀ ਇਨਕਮ ਸੀਲਿੰਗ ਵੀ ਬ੍ਰੇਕ ਨਹੀਂ ਹੋਏਗੀ ਤੇ ਉਸ ਬੰਦੇ ਦੀ ਰਿਲੇਸ਼ਨਸ਼ਿਪ ਸੀਲਿੰਗ ਵੀ ਬ੍ਰੇਕ ਨਹੀਂ ਹੋਏਗੀ, ਕਿਉਂਕਿ ਆਪਾਂ ਆਪਣੇ ਕੰਫਰਟ ਜ਼ੋਨ ਵਿੱਚ ਇੰਨੇ ਕੰਫਰਟੇਬਲ ਹੋ ਜਾਂਦੇ ਆ ਕਿ ਆਪਾਂ ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। Right. Right. ਸੋ ਇਹ ਬਾਉਂਡਰੀ ਕੰਡੀਸ਼ਨਸ ਆਪਾਂ ਸਭ ਨੇ ਲਾਈਆਂ ਹੋਈਆਂ ਅਨਕੌਂਸ਼ੀਅਸਲੀ, ਸਬਕੌਂਸ਼ੀਅਸਲੀ, ਪਰ ਸਾਨੂੰ ਇਹਨਾਂ ਬਾਰੇ ਪਤਾ ਨਹੀਂ ਹੈ। ਪਤਾ ਨਹੀਂ ਹੈ। ਰਾਈਟ। ਹਾਂ, ਸੋ ਕੁਝ ਲੋਕ $50,000 ਮਹੀਨੇ ਦਾ ਬਣਾ ਲੈਂਦੇ ਆ ਤੇ ਕੁਝ ਲੋਕ 5000 ਬਣਾ ਲੈਂਦੇ ਆ। ਦ ਮੇਜਰ ਡਿਫਰੈਂਸ ਇਜ਼ ਬਾਉਂਡਰੀ ਕੰਡੀਸ਼ਨਸ। ਬਾਉਂਡਰੀ ਕੰਡੀਸ਼ਨ ਤੇ ਜਿਹੜੀ ਬਾਉਂਡਰੀ ਕੰਡੀਸ਼ਨਸ ਨੇ ਸ਼ੈਲੀ ਜੀ, ਇਹ ਦੂਜਿਆਂ ਨੂੰ ਕਿਵੇਂ ਅਵੇਅਰ ਕਰ ਸਕਦੇ ਆ ਆਪਾਂ? ਬਿਕਾਜ਼ ਸਾਰਿਆਂ ਦੀ ਆਪਣੀ ਸਬਕੌਂਸ਼ੀਅਸ ਲੈਵਲ ਤੇ, ਜਿਵੇਂ ਤੁਸੀਂ ਮੈਂਸ਼ਨ ਕੀਤਾ ਹੈ ਕਿ ਯੂ ਹੈਵ ਯੋਰ ਓਨ ਬਾਉਂਡਰੀਜ਼, ਯੂ ਹੈਵ ਯੋਰ ਓਨ ਥਿੰਕਿੰਗ। ਤੁਸੀਂ ਕਹਿੰਦੇ ਹੋ ਕਿ ਮੇਰਾ ਕੰਫਰਟ ਲੈਵਲ ਹੈ, ਮੈਂ ਅੱਗੇ ਨਹੀਂ ਵਧਣਾ ਚਾਹੁੰਦਾ ਜਾਂ ਚਾਹੁੰਦੀ, ਜਸਟ ਬਿਕਾਜ਼ ਆਮ ਵੈਰੀ ਕੰਫਰਟੇਬਲ ਇਨ ਵੇਅਰ ਆਈ ਐਮ, ਤੇ ਮੈਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਉਹੀ ਲੈਵਲ ਤੇ ਹੀ ਰੱਖ ਸਕਦੀ ਹਾਂ ਜਾਂ ਰੱਖ ਸਕਦਾ, ਬਿਕਾਜ਼ ਆਈ ਡੋਨਟ ਵਾਂਟ ਟੂ ਬ੍ਰੇਕ ਦੈਟ ਬਾਉਂਡਰੀ। ਤਾਂ ਹਾਊ ਵੁੱਡ ਯੂ ਐਜੂਕੇਟ ਸਮਵਨ ਕਿ ਦੂਜਿਆਂ ਨੂੰ ਕਿਵੇਂ ਅਵੇਅਰ ਕਰਾਉਂਗੇ ਕਿ ਲੁੱਕ ਯੂ ਕੈਨ unleash your potential? ਯੈਸ, ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਹਾਂਜੀ, ਤੇ ਮੈਂ ਤੁਹਾਨੂੰ ਇਹਦੀ ਪ੍ਰੈਕਟੀਕਲ ਐਗਜ਼ਾਮਪਲ ਦਵਾਂਗੀ। ਇਹਦੀ ਪ੍ਰੈਕਟੀਕਲ ਐਗਜ਼ਾਮਪਲ ਜਿਹੜੀ ਮੈਂ ਕੋਚਿੰਗ ਸੈਸ਼ਨਸ ਦੇ ਵਿੱਚ ਕਰਦੀ ਹਾਂ। ਸੋ ਲੈਟਸ ਸੇ ਆਮ ਵਰਕਿੰਗ ਵਿਦ ਅ ਕਲਾਇੰਟ, ਤੇ ਜਦੋਂ ਮੇਰੇ ਕਲਾਇੰਟ ਨੇ, ਸੋ ਮੇਰਾ ਇਹ ਮਕਸਦ ਹੁੰਦਾ ਹੈ ਕਿ ਮੇਰੇ ਕੁਐਸਚਨਿੰਗ ਦੇ ਵਿੱਚ, ਲਾਈਕ ਇਫ ਆਈ ਐਮ ਆਸਕਿੰਗ ਯੂ ਅ ਕੁਐਸਚਨ, ਲੈਟਸ ਸੇ ਮੈਂ ਤੁਹਾਡੇ ਨਾਲ ਸੈਸ਼ਨ ਕਰ ਰਹੀ ਹਾਂ ਤੇ ਕੋਈ ਪੁਆਇੰਟ ਆ ਗਿਆ ਜਿੱਥੇ ਤੁਸੀਂ ਮੈਨੂੰ ਆ ਕੇ ਕਿਹਾ ਕਿ ਆਈ ਡੋਂਟ ਨੋ, ਰਾਈਟ, ਕਿ ਮੈਨੂੰ ਨਹੀਂ ਪਤਾ। ਸੋ ਦੈਟ ਮੀਨਸ ਮੈਂ ਤੁਹਾਡੀ ਪਹਿਲੀ ਬਾਉਂਡਰੀ ਕੰਡੀਸ਼ਨ ਹਿੱਟ ਕਰ ਦਿੱਤੀ। ਸੋ ਇਟਸ ਅ ਗੁੱਡ ਨਿਊਜ਼ ਫॉर ਮੀ ਐਜ਼ ਅ ਕੋਚ। ਤੇ ਫਿਰ ਮੈਂ ਉਹ ਕੁਐਸਚਨਿੰਗ ਸੈਸ਼ਨ ਦੇ ਵਿੱਚ ਅੱਗੇ ਵਧਦੀ ਗਈ ਤੇ ਇੱਕ ਵਾਰੀ ਹੋਰ ਤੁਸੀਂ ਮੈਨੂੰ ਕਹਿ ਦਿੱਤਾ ਕਿ ਆਈ ਡੋਨਟ ਨੋ, ਦੈਟ ਮੀਨਸ ਮੈਂ ਤੁਹਾਡੀ ਦੂਸਰੀ ਬਾਉਂਡਰੀ ਕੰਡੀਸ਼ਨ ਹਿੱਟ ਕਰ ਦਿੱਤੀ। ਸੋ ਜਦੋਂ ਮੈਂ ਆਪਣੇ ਕੋਚਿੰਗ ਸੈਸ਼ਨ ਦੇ ਵਿੱਚ ਥਰੂ ਕੁਐਸਚਨਿੰਗ ਟੈਕਨੀਕ ਤੁਹਾਨੂੰ 3 ਵਾਰੀ ਆਈ ਡੋਨਟ ਨੋ ਕਹਾ ਲਿਆ, ਤੇ ਦੈਟ ਮੀਨਸ ਮੈਂ ਤੁਹਾਡੀਆਂ 3 ਬਾਉਂਡਰੀ ਕੰਡੀਸ਼ਨਸ ਹਿੱਟ ਕਰ ਦਿੱਤੀਆਂ, 3 ਬਾਉਂਡਰੀਜ਼ ਨੂੰ ਹਿੱਟ ਕੀਤਾ। ਤੇ 3 ਬਾਉਂਡਰੀਜ਼ ਨੂੰ ਹਿੱਟ ਕਰਨ ਦਾ ਮਤਲਬ ਇਹ ਹੈ ਕਿ ਹੁਣ ਇਸ ਤੋਂ ਬਾਅਦ ਗਰੋਥ ਹੋ ਸਕਦੀ ਹੈ, ਕਿ ਤੁਸੀਂ ਇਸ ਗੱਲ ਨੂੰ ਮੰਨ ਲਿਆ ਨਾ ਉਹਦੇ ਵਿੱਚ। ਤੇ ਇਹ ਚੀਜ਼ ਇੱਕ ਵਾਰੀ ਮੈਂ ਪ੍ਰੈਕਟੀਕਲੀ ਆਪਣੇ ਕੋਚਿੰਗ ਦੇ ਵਿੱਚ ਤਾਂ ਮੈਂ ਕਲਾਇੰਟਸ ਦੇ ਨਾਲ ਕਰਦੀ ਹੋਈ ਹਾਂ, ਕਿਉਂਕਿ ਹੁਣ ਮੇਰੀ ਜੌਬ ਇਹ ਹੈ ਕਿ ਹੁਣ ਮੈਂ ਤੁਹਾਨੂੰ ਆਈ ਡੋਨਟ ਨੋ ਤੋਂ ਅੱਗੇ ਲੈ ਕੇ ਜਾਣਾ, ਰਾਈਟ? ਕਿਉਂਕਿ ਜੇ ਤੁਹਾਨੂੰ ਉਸ ਗੱਲ ਬਾਰੇ ਪਤਾ ਹੀ ਨਹੀਂ ਹੈ ਤਾਂ ਤੁਸੀਂ ਉਹਦੇ ਵਿੱਚ ਕਿੱਦਾਂ ਅੱਗੇ ਜਾ ਸਕਦੇ ਹੋ ਨਾ? ਨਹੀਂ ਜਾ ਸਕਦੇ, ਹੈਨਾ? ਕਿਉਂਕਿ ਤੁਸੀਂ ਸਿੰਪਲੀ ਮੇਰੇ ਕੁਐਸਚਨ ਨੂੰ ਕਹਿਤਾ ਕਿ ਆਈ ਡੋਨਟ ਨੋ। ਐਂਡ ਇਹ ਪ੍ਰੈਕਟੀਕਲ ਐਗਜ਼ਾਮਪਲ ਮੈਂ ਇੱਕ ਵਾਰੀ ਆਪਣੇ ਮਦਰ ਨਾਲ ਕੀਤੀ। ਨੋਰਮਲੀ ਸਾਨੂੰ ਇਹ ਇਨਸਟਰਕਸ਼ਨ ਹੁੰਦੀ ਹੈ ਐਂਡ ਆਈ ਡੋਨਟ ਇਵਨ ਡੂ ਇਟ। ਤੁਸੀਂ ਕਦੇ ਵੀ ਆਪਣੇ ਫੈਮਿਲੀ ਮੈਂਬਰਸ ਨੂੰ ਕੋਚ ਨਹੀਂ ਕਰਦੇ, ਬਟ ਬਿਕੋਜ਼ ਆਈ ਐਮ ਅ ਕੋਚ ਸੋ ਦਿਸ ਇਜ਼ ਬਿਕਮ ਅ ਪਾਰਟ ਆਫ ਮੀ। ਤੇ ਮੈਂ ਆਪਣੇ ਮਦਰ ਨਾਲ ਕੋਈ ਗੱਲ ਕਰ ਰਹੀ ਸੀ ਤੇ ਮੈਂ ਇਸ ਤਰ੍ਹਾਂ ਹੀ ਗੱਲ ਕਰਦੇ ਕਰਦੇ ਉਹ ਕੋਈ ਫੈਮਿਲੀ ਸਿਚੁਏਸ਼ਨ ਦੀ ਗੱਲ ਕਰ ਰਹੀ ਸੀ, ਤੇ ਮੈਂ ਉਹਨਾਂ ਨੂੰ ਬੜੇ ਆਰਾਮ ਨਾਲ ਤੇ ਬੜੇ ਸਹਿਜ ਜਿਹੇ ਤਰੀਕੇ ਨਾਲ ਕਿਹਾ ਕਿ ਮੈਂ ਕਿਹਾ ਮੰਮੀ, ਜਦੋਂ ਕੋਈ ਇਸ ਤਰ੍ਹਾਂ ਫੈਮਿਲੀ ਦੇ ਵਿੱਚ ਪ੍ਰੋਬਲਮ ਆ ਜਾਏ ਤੇ ਤੁਹਾਨੂੰ ਪਤਾ ਨਾ ਲੱਗੇ ਤਾਂ ਫਿਰ ਤੁਸੀਂ ਕੀ ਕਰੋਗੇ? ਲਾਈਕ ਤੁਹਾਨੂੰ ਸਮਝ ਹੀ ਨਾ ਆਏ ਕਿ ਇਸ ਗੁੱਥੀ ਨੂੰ ਕਿੱਦਾਂ ਸੁਲਝਾਉਣਾ ਹੈ ਜਾਂ ਇਸ ਪ੍ਰੋਬਲਮ ਨੂੰ ਕਿੱਦਾਂ ਸੋਲਵ ਕਰਨਾ, ਤਾਂ ਫਿਰ ਤੁਸੀਂ ਕੀ ਕਰੋਗੇ? ਬਿਕੋਜ਼ ਯੂ ਡੂ ਐਡਮਿਟ ਕਿ ਆਪਣੇ ਕਲਚਰ ਵਿੱਚ ਜਾਂ ਹਰ ਇੱਕ ਕਲਚਰ ਦੇ ਵਿੱਚ ਕਈ ਵਾਰੀ ਫੈਮਿਲੀ ਦੇ ਵਿੱਚ ਇੰਨੀ ਡਿਫਿਕਲਟ ਪਰਸਨੈਲਿਟੀਜ਼ ਆ ਜਾਂਦੀਆਂ ਕਿ ਉਹਨਾਂ ਨਾਲ ਡੀਲ ਕਰਨਾ ਔਖਾ ਹੋ ਜਾਂਦਾ। ਤਾਂ ਮੇਰੇ ਮਦਰ ਨੇ ਅੱਗੋਂ ਰਿਸਪੌਂਡ ਕੀਤਾ ਕਿ ਬੇਟਾ ਫਿਰ ਚੁੱਪ ਕਰਕੇ ਬਹਿ ਜਾਓ, ਰਾਈਟ? ਆਈ ਥਿੰਕ ਇਹ ਬਹੁਤ ਹੀ ਨੈਚੁਰਲ ਰਿਸਪੌਂਸ ਹੈ ਸਾਰੀ ਮਦਰਸ ਵਾਸਤੇ। ਇੱਕ ਬਜ਼ੁਰਗ ਬੰਦਾ ਜਾਂ ਕੋਈ ਵੀ, ਇੱਕ ਮੇਰੇ ਮਦਰ ਬਹੁਤ ਇੰਟੈਲੀਜੈਂਟ ਆ, ਉਹ ਕਹਿੰਦੇ ਚੁੱਪ ਕਰਕੇ ਬਹਿ ਜਾਓ। ਤੇ ਮੈਂ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਨਹੀਂ ਮੰਮੀ, ਐਕਚੁਅਲੀ ਚੁੱਪ ਕਰਕੇ ਨਹੀਂ ਬੈਠਣਾ, ਇਹਦਾ ਮਤਲਬ ਇਹ ਹੈ ਕਿ ਇੱਥੇ ਆ ਕੇ ਹੁਣ ਤੁਹਾਡੀ ਸੋਚ ਖਤਮ ਹੋ ਗਈ, ਕਿਉਂਕਿ ਤੁਸੀਂ ਉਸ ਬੰਦੇ ਨਾਲ ਨਹੀਂ ਡੀਲ ਕਰ ਪਾ ਰਹੇ ਨਾ, ਤੇ ਤੁਸੀਂ ਉਸ ਚੀਜ਼ ਨੂੰ ਸਮਝ ਨਹੀਂ ਪਾ ਰਹੇ। ਇਹਦਾ ਮਤਲਬ ਤੁਹਾਡੀ ਸੋਚ ਖਤਮ ਹੋ ਗਈ। ਜੇ ਤੁਹਾਡੀ ਸੋਚ ਖਤਮ ਹੋ ਗਈ ਤੇ ਤੁਹਾਨੂੰ ਇਸ਼ਾਰਾ ਮਿਲ ਰਿਹਾ ਕਿ ਹੁਣ ਤੁਸੀਂ ਕਿਸੇ ਹੋਰ ਦੀ ਸੋਚ ਉਧਾਰੀ ਲੈਣੀ ਹੈ। ਹਾਂਜੀ, ਕਿਉਂਕਿ ਤੁਹਾਡੀ ਬਾਉਂਡਰੀ, ਬੇਸਿਕਲੀ ਮੈਂ ਉਹਨਾਂ ਨੂੰ ਟੈਕਨੀਕਲ ਵਰਡ ਨਹੀਂ ਯੂਜ਼ ਕਰਨਾ ਚਾਹੁੰਦੀ ਸੀ ਉਹਨਾਂ ਦੇ ਨਾਲ, ਕਿ ਤੁਹਾਡੀ ਬਾਉਂਡਰੀ ਕੰਡੀਸ਼ਨ ਹੈ ਕਿ ਦੈਟਸ ਇਟ, ਇਸ ਤੋਂ ਅੱਗੇ ਤਾਂ ਮੈਂ ਹੁਣ ਇਸ ਚੀਜ਼ ਨੂੰ ਸੁਲਝਾ ਹੀ ਨਹੀਂ ਸਕਦੀ। ਕਿਉਂਕਿ ਮੈਂ ਇਸ ਚੀਜ਼ ਨੂੰ ਸੁਲਝਾ ਨਹੀਂ ਸਕਦੀ, ਇਹਦਾ ਮਤਲਬ ਮੇਰੀ ਸੋਚ ਦੀ ਹੱਦ ਇੱਥੇ ਆ ਕੇ ਖਤਮ ਹੋ ਗਈ, ਤੇ ਜਿਹੜਾ ਮੇਰਾ ਸੋਲੂਸ਼ਨ ਆ ਉਹ ਮੇਰੀ ਹੱਦ ਤੋਂ ਬਾਹਰ ਪਿਆ। ਹਾਂਜੀ, ਰਾਈਟ? ਇਟਸ ਲਾਈਕ ਜਿਵੇਂ ਮੈਂ ਆਪਣੇ ਘਰ ਦੇ ਵਿੱਚ ਕੋਈ ਚੀਜ਼ ਚਾਹੀਦੀ ਹੈ ਮੈਨੂੰ, ਤੇ ਮੈਂ ਉਹ ਲੱਭਣੀ ਹੈ ਤੇ ਉਹ ਪਈ ਤਾਂ ਮੇਰੇ ਘਰ ਦੇ ਬਾਹਰ ਹੈ, ਤੇ ਜਦੋਂ ਤੱਕ ਮੈਂ ਦਰਵਾਜ਼ਾ ਖੋਲ ਕੇ ਬਾਹਰ ਨਹੀਂ ਜਾਂਦੀ ਉਹ ਚੀਜ਼ ਮੈਨੂੰ ਲੱਭ ਨਹੀਂ ਸਕਦੀ। ਇਸੇ ਤਰ੍ਹਾਂ ਆਪਾਂ ਆਪਣੀ ਬਾਉਂਡਰੀ ਦਾ ਦਰਵਾਜ਼ਾ ਖੋਲ ਕੇ ਉਹਦੇ ਬਾਹਰ ਜਾ ਕੇ ਆਪਣੀ ਬਾਉਂਡਰੀ ਨੂੰ ਐਕਸਟੈਂਡ ਕਰਨਾ, ਤੇ ਉਹ ਜਿਹੜਾ ਸੋਲੂਸ਼ਨ ਜਿਹੜਾ ਕਿ ਬਾਉਂਡਰੀ ਦੇ ਬਾਹਰ ਪਿਆ, ਉਹਨੂੰ ਹੁਣ ਆਪਣੀ ਬਾਉਂਡਰੀ ਦੇ ਅੰਦਰ ਲੈ ਕੇ ਆਉਣਾ। ਤੁਸੀਂ ਇੱਕ ਪਿਕਚਰ ਡਰਾ ਕਰਨ ਦੀ ਕੋਸ਼ਿਸ਼ ਕਰੋ ਕਿ ਲੈਟਸ ਸੇ ਤੁਸੀਂ ਸਰਕਲ ਦੇ ਵਿੱਚ ਖੜੇ ਹੋ, ਤੇ ਸਰਕਲ ਦੇ ਵਿੱਚ ਖੜੇ ਖੜੇ ਤੁਹਾਡੀ ਪ੍ਰੋਬਲਮਸ, ਤੁਹਾਡੀ ਸੋਚ ਉਸ ਸਰਕਲ ਦੀ ਬਾਉਂਡਰੀ ਤੇ ਖਤਮ ਹੋ ਜਾਂਦੀ ਹੈ, ਠੀਕ ਹੈ?
ਤੇ ਤੁਹਾਡਾ ਸੋਲੂਸ਼ਨ ਸਰਕਲ ਦੇ ਬਾਹਰ ਪਿਆ, ਹੈਨਾ। ਹੁਣ ਤੁਹਾਨੂੰ ਕੀ ਕਰਨਾ ਪਏਗਾ, ਤੁਹਾਨੂੰ ਉਸ ਸਰਕਲ ਨੂੰ ਤੋੜ ਕੇ ਉਹਨੂੰ ਵੱਡਾ ਕਰਕੇ ਉਸ ਪੋਸੀਬਿਲਿਟੀ ਨੂੰ ਆਪਣੇ ਅੰਦਰ ਲਿਆਉਣਾ ਪਏਗਾ, ਠੀਕ ਹੈ। ਤੇ ਇਹ ਤੁਸੀਂ ਕਿਸੇ ਦੀ ਹੈਲਪ ਨਾਲ ਕਰ ਸਕਦੇ ਹੋ। ਪਹਿਲਾਂ ਤਾਂ ਤੁਹਾਨੂੰ ਮੰਨਣਾ ਪਏਗਾ ਨਾ, ਬਹੁਤ ਸਾਰੇ ਲੋਕ ਇਸ ਗੱਲ ਨੂੰ ਮੰਨ ਨਹੀਂ ਪਾਉਂਦੇ ਕਿ ਇੱਥੇ ਮੇਰੀ ਸੋਚ ਦੀ ਹੱਦ ਹਿੱਟ ਹੋ ਗਈ, ਰਾਈਟ। everyone is capable of doing that, ਕੋਈ ਵੀ ਪਰਫੈਕਟ ਨਹੀਂ ਹੈਗਾ ਇਨਸਾਨ। ਕੋਈ ਐਸੀ ਚੀਜ਼ ਹੋ ਸਕਦੀ ਹੈ ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਐਸੀ ਚੀਜ਼ ਹੋਵੇ ਜਿਹੜੀ ਕਿ ਮੈਂ ਆਪਣੇ ਆਪ ਸੋਲਵ ਨਹੀਂ ਕਰ ਸਕਦੀ, ਮੈਨੂੰ ਹੈਲਪ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਇਸ ਹੈਲਪ ਦੀ ਲੋੜ ਹੈ ਕਿ ਕੋਈ ਮੈਨੂੰ ਇਹ ਰਿਅਲਾਈਜ਼ ਕਰਾਏ ਕਿ that is it, ਕਿ ਤੂੰ ਇਸ ਤੋਂ ਅੱਗੇ ਸੋਚ ਹੀ ਨਹੀਂ ਪਾ ਰਹੀ। ਇੱਕ ਤਾਂ ਇਮੋਸ਼ਨਸ ਕਮ ਇਨ ਦਾ ਵੇ, ਬਿਗ ਟਾਈਮ, ਹੈ ਨਾ, ਕਿਉਂਕਿ ਉਹ ਤੁਹਾਨੂੰ ਸੋਚਣ ਹੀ ਨਹੀਂ ਦਿੰਦੀਆਂ। ਦੂਸਰੀ ਗੱਲ ਹੈ ਕਿ ਆਪਣੇ ਆਪ ਨੂੰ ਇਹ ਕਹਿ ਪਾਣਾ ਕਿ ਮਨਾ ਤੂੰ ਇੱਥੇ ਗਲਤ ਹੈ, ਬਹੁਤ ਔਖਾ ਕੰਮ ਹੈ। ਬਿਲਕੁਲ। ਨਾਲੇ ਇੱਥੇ ਗਲਤ ਕਹਿਣ ਦੀ ਲੋੜ ਵੀ ਨਹੀਂ ਹੈਗੀ, not always we are wrong, what we need to tell ourselves is ਕਿ ਇੱਥੇ ਤੇਰੀ ਬੱਸ ਹੋ ਗਈ ਹੈ ਬਈ, ਹੁਣ ਇਸ ਬੱਸ ਤੋਂ ਅੱਗੇ ਜਾਣ ਲਈ ਤੈਨੂੰ ਕਿਸੇ ਦੀ ਹੈਲਪ ਦੀ ਲੋੜ ਹੈ, ਤੇ ਉਸ ਹੈਲਪ ਦੇ ਨਾਲ ਤੈਨੂੰ ਉਹ ਪੋਸੀਬਿਲਿਟੀ ਨਜ਼ਰ ਆਏਗੀ ਜਿਹੜੀ ਤੂੰ ਆਪਣੇ ਆਪ ਨਹੀਂ ਦੇਖ ਪਾ ਰਹੀ। ਤੇ ਜਦੋਂ ਤੈਨੂੰ ਉਹ ਨਜ਼ਰ ਆ ਗਈ, ਉਹ ਸੋਲੂਸ਼ਨ ਤੇਰੀ ਝੋਲੇ 'ਚ ਆ ਗਿਆ, you'll be a winner। ਤੇ ਮੈਂ ਪਹਿਲੀ ਵਾਰੀ ਆਪਣੇ ਮਦਰ ਨੂੰ ਵੀ ਕਨਵਿੰਸ ਕਰ ਪਾਈ, ਉਹ ਵੀ ਮੰਨ ਗਏ ਮੇਰੀ ਇਸ ਗੱਲ ਨੂੰ, ਤੇ ਮੈਨੂੰ ਬੜੀ ਖੁਸ਼ੀ ਹੋਈ। ਲਾਈਕ ਆਈ ਡੋਂਟ ਡੂ ਇਟ ਫਾਰਮਲੀ ਬਟ ਇਨਫਾਰਮਲੀ ਇਟਸ ਬਿਕਮ ਪਾਰਟ ਆਫ ਮੀ। ਤੇ ਮੈਂ ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਇਸ ਤਰ੍ਹਾਂ ਹੋ ਸਕਦਾ, ਸੋ ਇਟਸ ਪੋਸੀਬਲ। ਸੋ ਬਾਉਂਡਰੀ ਕੰਡੀਸ਼ਨਸ ਦਾ ਮਤਲਬ ਇਹ ਹੈ ਕਿ ਜਿਹੜੀਆਂ ਹੱਦਾਂ ਕੌਨਸ਼ੀਅਸ ਥਿੰਕਿੰਗ ਦੀਆਂ ਆਪਾਂ ਆਪਣੇ ਅੰਦਰ ਲਾਈਆਂ ਹੋਈਆਂ, ਉਹਨਾਂ ਹੱਦਾਂ ਨੂੰ ਕਿਸੇ ਦੀ ਹੈਲਪ ਦੇ ਨਾਲ ਤੋੜ ਕੇ ਉਹਦੇ ਬਾਹਰ ਜਾਣਾ, ਤੇ ਉਹਦੇ ਬਾਹਰ ਜਾ ਕੇ ਜਿਹੜੇ ਸੋਲੂਸ਼ਨ ਬੈਠੇ ਆ ਉਹਨਾਂ ਨੂੰ ਆਪਣੇ ਹੱਦਾਂ ਨੂੰ ਐਕਸਪੈਂਡ ਕਰਕੇ ਉਹਨਾਂ ਦੇ ਅੰਦਰ ਇਨਵਾਈਟ ਕਰਨਾ, ਰਾਈਟ। आई थिंक शैली जी ये बहुत डिफिकल्ट सिचुएशन हैगी है, यू नो, लाइक पर्सनली जे मैं देखा ते मोस्टली ਜਦੋਂ ਆਪਾਂ ਫਰੈਂਡਸ ਬਣਾਉਂਦੇ ਆ ਫॉर ਐਗਜ਼ਾਮਪਲ, ਐਂਡ ਇਫ देयर इज एनी ਆਰਗੂਮੈਂਟ ਫਰੈਂਡਸ਼ਿਪ ਚ ਹੋ ਜਾਂਦੀ ਹੈ, ਤਾਂ ਇੱਕ ਬੰਦੇ ਨੂੰ ਇੱਕ ਚੀਜ਼ ਹੋ ਜਾਂਦੀ ਹੈ ਕਿ ਯੂ نو ਦੈਟਸ ਇਟ, ਆਈ ਡੋਨਟ ਵਾਂਟ ਟੂ ਟੇਕ ਦਿਸ ਐਨੀ ਮੋਰ। ਤੇ ਫਿਰ ਉਸ ਵੇਲੇ ਉਹ ਬਾਉਂਡਰੀ ਆਪਾਂ ਸੈੱਟ ਕਰ ਲੈਂਦੇ ਆ, ਯੂ نو ਦੈਟ ਵੀ ਵਿਲ ਨਾਟ ਟਾਕ ਟੂ ਦਿਸ ਪਰਸਨ, ਜਾਂ ਫਿਰ ਉਹ ਬੰਦਾ ਸਾਡੇ ਨਾਲ ਨਾ ਗੱਲ ਕਰੇ ਤਾਂ ਵਧੀਆ ਹੈ। ਬਟ I just want मतलब बहुत difficult है situation actually practically implement करना। It's easy to say कि हाँ जी, you know, boundary break करो, boundary से बाहर जाओ, you unleash your potential, but I don't know कि मतलब एक कोई बहुत like proper guidance चाहिए होती है ये steps। Of course, ਜਿਹੜੀ ਤੁਸੀਂ ਕਿਹਾ ਨਾ ਕਿ ਜਿਹੜੀ ਗੱਲ ਤੁਸੀਂ ਇਹ ਕਹੀ ਹੈ ਕਿ ਇਹ ਬਹੁਤ ਡਿਫਿਕਲਟ ਹੈ ਤਾਂ ਹੀ ਤਾਂ ਅਸੀਂ ਦੀ ਗੱਲ ਕਰ ਰਹੇ ਹਾਂ। ਬਾਉਂਡਰੀ ਕੰਡੀਸ਼ਨ means that you cannot see beyond your boundary। if you cannot see beyond your boundary, you are going to find it difficult। ਤੁਹਾਨੂੰ ਔਖੀ ਚੀਜ਼ ਲੱਗਦੀ ਹੋਈ ਤਾਂ ਹੈ ਬਿਕੋਜ਼ ਤੁਸੀਂ ਉਹਨੂੰ ਦੇਖ ਹੀ ਨਹੀਂ ਪਾ ਰਹੇ ਨਾ, ਤੁਸੀਂ ਉਸ ਚੀਜ਼ ਨੂੰ ਦੇਖ ਹੀ ਨਹੀਂ ਪਾ ਰਹੇ। ਤੇ ਜਦੋਂ ਥਰਡ ਪਰਸਨ ਤੁਹਾਡੀ ਹੈਲਪ ਕਰੇਗਾ ਉਸ ਬਾਉਂਡਰੀ ਕੰਡੀਸ਼ਨ ਨੂੰ, may that be a coach, may that be a therapist, may that be anyone who you believe in, I would strongly recommend ਕਿ ਤੁਸੀਂ ਕਿਸੇ ਪ੍ਰੋਫੈਸ਼ਨਲ ਦੀ ਹੈਲਪ ਨਾਲ ਹੀ ਇਦਾਂ ਦਾ ਕੰਮ ਕਰੋ, ਰਾਈਟ। ਕਿ ਇਹ ਬਾਉਂਡਰੀ ਕੰਡੀਸ਼ਨਸ ਨੂੰ ਬ੍ਰੇਕ ਕਰਨਾ ਬਹੁਤ ਜ਼ਿਆਦਾ ਪੋਸੀਬਲ ਹੈ, ਪਰ ਪਹਿਲਾਂ ਤੁਹਾਨੂੰ ਇਸ ਗੱਲ ਨੂੰ ਮੰਨਣਾ ਪਏਗਾ ਕਿ ਇਹ ਬਾਉਂਡਰੀ, ਪਹਿਲੀ ਤੇ ਗੱਲ ਤੁਹਾਨੂੰ ਇਹ ਮੰਨਣਾ ਪਏਗਾ ਕਿ ਕੀ ਇਹ ਮੇਰੀਆਂ ਬਾਉਂਡਰੀ ਕੰਡੀਸ਼ਨਸ ਐਗਜ਼ਿਸਟ ਕਰਦੀਆਂ, which I can tell you from my experience, yes they do, right, ਹੈ ਨਾ। ਤੇ ਫਿਰ ਉਹਨਾਂ ਬਾਉਂਡਰੀ, ਇਟਸ ਲਾਈਕ ਜਿਵੇਂ ਹੁਣ ਮੈਂ ਇੱਕ ਵਾਰੀ ਬੜਾ ਅੱਛਾ ਥਾਟ ਪੜਿਆ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿ ਜਿਸ ਦਿਨ ਤੁਸੀਂ ਇਸ ਗੱਲ ਨੂੰ ਮੰਨ ਲੈਂਦੇ ਹੋ ਕਿ ਇੱਥੇ ਮੈਂ ਗਲਤੀ ਕੀਤੀ ਹੈ, ਅੱਧੀ ਗਲਤੀ ਆਪਣੇ ਆਪ ਹੀ ਸੁਧਰ ਜਾਂਦੀ ਹੈ, ਰਾਈਟ। ਕਿਉਂਕਿ ਸਾਰੀ ਉਮਰ ਲੱਗ ਜਾਂਦੀ ਹੈ ਸਾਨੂੰ ਇਸ ਗੱਲ ਨੂੰ ਮੰਨਣ ਲਈ ਕਿ this is where I have probably maybe made a mistake, right? yes। ਤੇ ਜੇ ਤੁਸੀਂ ਇਸ ਗੱਲ ਨੂੰ ਮੰਨਣ ਲਈ ਤਿਆਰ ਹੋ ਕਿ ਕਿਸੇ ਥਰਡ ਪਰਸਨ ਦੀ ਹੈਲਪ ਦੇ ਨਾਲ ਮੈਂ ਉਸ ਆਪਣੀ ਕੌਨਸ਼ੀਅਸ ਥਿੰਕਿੰਗ ਦੀ ਬਾਉਂਡਰੀ ਨੂੰ ਬ੍ਰੇਕ ਕਰ ਸਕਦਾ ਜਾਂ ਕਰ ਸਕਦੀ ਹਾਂ, ਤੇ then sky is the limit, ਹੈ ਨਾ। ਹੁਣ ਜਿਵੇਂ ਫੋਰ ਐਗਜ਼ਾਮਪਲ, if I come from a family where everyone's always been in a job, right? ਤੇ I am trying to hit a business, ਰਾਈਟ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਮੇਰੇ ਡ੍ਰੀਮਸ ਹੋਣ, ਪਰ ਜਦੋਂ ਮੈਂ ਇਸ ਕੌਨਸ਼ੀਅਸ ਥਿੰਕਿੰਗ ਦੇ ਵਿੱਚ ਇਹ ਲਿਮਿਟ ਲੈ ਕੇ ਚੱਲ ਰਹੀ ਹਾਂ ਕਿ ਇਸ ਤੋਂ ਜ਼ਿਆਦਾ ਤਾਂ ਮੈਂ ਕਰ ਹੀ ਨਹੀਂ ਸਕਦੀ, ਰਾਈਟ, ਤੇ ਮੈਨੂੰ ਮੁਸ਼ਕਲ ਆਏਗੀ, ਜ਼ਰੂਰ ਆਏਗੀ। ਜੇ ਮੈਨੂੰ ਕੋਈ ਇਹ ਹੈਲਪ ਕਰ ਦੇਵੇ ਕਿ ਇਹ ਸਿਰਫ ਤੇਰੀ ਲਿਮਿਟ ਹੈ ਬਈ, ਇਹ ਦੁਨੀਆ ਦੀ ਲਿਮਿਟ ਨਹੀਂ ਹੈ। ਦੁਨੀਆ ਵਿੱਚ ਤਾਂ ਲੋਕ 100,000 ਮਿਲੀਅਨ ਡਾਲਰ ਐਂਡ ਐਵਰੀਥਿੰਗ ਬਣਾ ਰਹੇ ਆ ਨਾ, ਦੈਟ ਮੀਨਸ ਇਟਸ ਪੋਸੀਬਲ। ਉਹ ਕੋਈ ਏਲੀਅਨਸ ਤਾਂ ਨਹੀਂ ਹੈਗੇ ਨਾ ਜਿਹੜੇ ਬਣਾ ਰਹੇ ਆ, ਉਹ ਵੀ ਇਨਸਾਨ ਹੀ ਆ, and I have got perfect intellect to do that, right? So ਇਸ ਚੀਜ਼ ਨੂੰ ਜਿਹੜੇ ਲੋਕ ਮੰਨ ਕੇ ਚੱਲ ਪੈਂਦੇ ਆ ਕਿ ਯੈਸ ਇੱਥੇ ਮੈਨੂੰ ਹੈਲਪ ਚਾਹੀਦੀ ਹੈ, ਜਾਂ ਇੱਥੇ ਮੇਰੀਆਂ ਬਾਉਂਡਰੀ ਕੰਡੀਸ਼ਨਸ ਬ੍ਰੇਕ ਕਰਕੇ ਮੈਂ ਬਾਹਰ ਜਾ ਕੇ ਉਸ ਸੋਲੂਸ਼ਨ ਨੂੰ ਐਮਬ੍ਰੇਸ ਕਰ ਸਕਦਾ, ਉਹਨਾਂ ਲੋਕਾਂ ਨੂੰ ਜ਼ਿੰਦਗੀ 'ਚ ਉਹ ਤਰੱਕੀ ਮਿਲਦੀ ਹੈ ਜਿਸ ਦਾ ਉਹਨਾਂ ਨੇ ਕਦੀ ਡ੍ਰੀਮ ਵੀ ਨਾ ਲਿਆ ਹੋਵੇ। ਵਾਓ,
I think ਮੈਨੂੰ ਤੁਹਾਡੇ ਨਾਲ ਸੈਸ਼ਨ ਜ਼ਰੂਰ ਲੈਣਾ ਚਾਹੀਦਾ ਸ਼ੈਲੀ ਜੀ। I think 100%. I can understand ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ everybody's got their own boundaries. ਹੋ ਸਕਦਾ ਕਿਸੇ unconsciously I also have my boundary, and I think every human being has got We all their do. own limits. We all do. We ਹਾਂਜੀ all do. ਹਾਂਜੀ I mean, you'll be surprised. I've been actually, I had this conscious thinking, like, ਮੇਰੀ ਇੱਕ boundary ਸੀਗੀ ਕਿ ਜਿਵੇਂ ਮੈਂ ਆਪਣੇ clients ਨਾਲ ਕੰਮ ਕਰਦੀ ਹਾਂ ਤੇ if they ring me, they call me, then that's their right and I can talk to them. And until one of my clients brought it to me that, Shelly, it's about time you start charging me for it. Can you believe it? wow So he asked me that it's about time. And I was actually on the verge of thinking about that. And since that day, from like it's been few months now, I charge my clients for every single minute of the call I make with them. wow So my client helped me to break my boundary, yes right? that's a very good Yeah. example and Can you very understand? Like just imagine ਕਿ ਆਪਾਂ ਆਪਣੇ ਆਪ ਨੂੰ ਇੰਨਾ ਅੰਡਰਐਸਟੀਮੇਟ ਕਰਦੇ ਹਾਂ ਤੇ ਹੁਣ ਤਾਂ ਸਗੋਂ ਮੇਰੀ ਫੈਮਿਲੀ ਚ ਲੋਕ ਮੈਨੂੰ ਇਹ ਮਜ਼ਾਕ ਕਰਨ ਲੱਗ ਗਿਆ ਕਿ ਦੱਸ ਹੁਣ ਤੂੰ ਸਾਡੇ ਤੋਂ ਕੀ ਚਾਰਜ ਕਰੇਂਗੀ now that you're talking to us on the phone na? ਹਾਂਜੀ ਹਾਂਜੀ Because yes obviously I shared that with one of my very close family members. yes So like sky is the limit. Sky is the limit. ਜਦੋਂ it comes to making progress, and I'm not talking about progress in terms of money only. I'm yes talking progress in terms of everything. everything Like yes ਤੁਹਾਡੀ potential ਇੰਨੀ ਹੁੰਦੀ ਹੈ ਕਿ ਜਿਹਨੂੰ ਆਪਾਂ ਕਈ ਵਾਰੀ ਸੱਸ ਹੀ ਨਹੀਂ ਕਰ ਪਾਉਂਦੇ। true ਹੁਣ and ਜਦੋਂ ਮੈਂ ਜਦ ਤੱਕ ਕੋਈ ਬੰਦਾ ਸ਼ੀਸ਼ਾ ਨਹੀਂ ਦਿਖਾਉਂਦਾ ਤੁਹਾਨੂੰ you don't know your potential, and I think ਮੈਂ ਵੀ ਕਾਫੀ ਕੁਝ ਏਦਾਂ ਦਾ ਆਪਣੀ ਲਾਈਫ 'ਚ ਬਹੁਤ ਐਕਸਪੀਰੀਅੰਸ ਕੀਤਾ ਹੈ that when I was underestimating myself ਕਿ ਨਹੀਂ ਮੈਂ ਇੱਧਰ ਨਹੀਂ ਪਹੁੰਚ ਸਕਦੀ ਜਾਂ ਉੱਧਰ ਨਹੀਂ ਪਹੁੰਚ ਸਕਦੀ। I think I have taken a very big leap in my life as well ਕਿ ਮੈਂ boundaries cross ਕੀਤੀਆਂ out of my comfort zone ਇਸ ਲੈਵਲ ਤੱਕ ਜਿੱਥੇ ਮੈਂ ਅੱਜ ਹੈਗੀ ਆ ਪਹੁੰਚਣ ਵਾਸਤੇ। ਸੋ ਆਈ ਥਿੰਕ ਯੂ ਆਰ ਵੈਰੀ ਮਚ ਰਾਈਟ ਐਂਡ ਜਦ ਤੱਕ ਕੋਈ ਤੁਹਾਨੂੰ ਦੱਸਦਾ ਨਹੀਂ, ਕਿਉਂਕਿ ਮੈਨੂੰ ਵੀ ਕਾਫੀ ਲੋਕੀ ਕਹਿੰਦੇ ਹੁੰਦੇ ਸੀਗੇ you have the capability, you have that in you, you should go ahead and do it, so I think that positiveness ne kafi help kita in 8 years I've been in Australia. I think hanji bilkul I can completely resonate that with you. Yes, I mean, ਮੈਂ ਤੁਹਾਨੂੰ ਆਪਣੀ example ਦੇ ਸਕਦੀ ਹਾਂ ਜੀ, the kind of things I have done over, like I've been here 26 years and ਕੁਝ ਚੀਜ਼ਾਂ ਮੈਂ ਉਹ ਕਰ ਪਾਈ ਹਾਂ ਜਿਨ੍ਹਾਂ ਨੂੰ ਕਿ ਜੇ ਮੈਂ ਪਿੱਛੇ ਮੁੜ ਕੇ ਦੇਖ ਕੇ ਜੇ ਕਿਸੇ ਨੂੰ ਐਕਸਪਲੇਨ ਕਰਨਾ ਚਾਹਾਂ ਤਾਂ ਮੈਨੂੰ ਲੱਗਦਾ ਪੂਰਾ ਚਮਤਕਾਰ ਹੋਇਆ। Like it's a total miracle, the kind of things I have achieved with my kids, and I'm not saying that with a brag, so not at no all. absolutely not. Yeah, I just want to support people and I'm saying that so that other people can do that, and ਇਹ ਮੇਰਾ motto ਰਿਹਾ ਸ਼ੁਰੂ ਤੋਂ ਨਾ, if I can do it, I want to help other people do it as well. Yes, and I think Because exactly I feel the same कि ਜੇ ਮੈਂ ਕਰ ਸਕਦੀ ਹਾਂ then ਤਾਂ ਕੋਈ ਵੀ ਕਰ ਸਕਦਾ। anybody Yeah. can do it. Yes, Yeah. yes, absolutely. So I hope ਆਪਾਂ boundary conditions ਦੀ ਗੱਲ ਨੂੰ ਬੜਾ ਖੋਲ ਕੇ ਮਹਿਸੂਸ ਕਰ ਲਿਆ ਹੈ ਨਾ। ਬਿਲਕੁਲ ਬਿਲਕੁਲ and I think real examples, practical examples, I think ਸਾਰੇ ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਕਿ actually ਇਹ ਚੀਜ਼ਾਂ exist ਕਰਦੀਆਂ ਨੇ, because some people think कि it's more about philosophy. Please ਆਪਣੀ philosophy ਆਪਣੇ ਕੋਲ ਰੱਖੋ, sort of situation. So I feel कि it's not philosophy, these are all practical examples in life ਜੋ ਤੁਸੀਂ ਆਪਣੇ growing career 'ਚ ਜਾਂ ਫਿਰ ਆਪਣੇ ਜੋ ਵੀ ਤੁਸੀਂ achieve ਕਰਨਾ ਚਾਹੁੰਦੇ ਹੋ ਉਹਦੇ 'ਚ ਤੁਸੀਂ experience ਕਰਦੇ ਹੋ, and then I am a person who would go out and be very outspoken about it कि ਹਾਂਜੀ ਆਪਾਂ ਨੇ ਮਤਲਬ ਇਹ achieve ਕੀਤਾ, maybe it's just like a small thing, it's not a very big thing what you've achieved for others maybe, but for myself as a person, if I feel that मैं ਵਧੀਆ ਕੀਤਾ ਆਪਣੀ life 'ਚ ਜਿੱਥੇ ਮੈਂ ਹੈਗੀ ਹਾਂ, I am satisfied, I don't have to prove it, but I can always be an example for others. 100%. So I think yes, absolutely, boundaries very much important. The next question ਆਪਾਂ ਅੱਗੇ ਵਧਦੇ ਹਾਂ ਇਹਦੇ 'ਚ ਕਿ why don't we progress? We don't progress because of the boundary conditions ਜੀ। Yes, ਕਿਉਂਕਿ ਆਪਾਂ ਉਹਨਾਂ ਹੱਦਾਂ ਦੇ ਅੰਦਰ ਹੀ ਖੜੇ ਰਹਿ ਜਾਂਦੇ ਹਾਂ, ਹੈ ਨਾ। yes, ਸੋ ਬਾਉਂਡਰੀ ਕੰਡੀਸ਼ਨਸ ਹੀ ਇਹਦੇ ਨਾਲ ਕਨੈਕਟਡ ਹੈਗੀਆਂ ਪੂਰੀ ਤਰ੍ਹਾਂ ਦੇ ਨਾਲ, ਕਿਉਂਕਿ ਆਪਾਂ ਆਪਣੇ ਆਪ ਨੂੰ ਇੱਕ ਲਿਮਿਟ ਲਾ ਲਈ ਨਾ। ਹੁਣ ਤੁਸੀਂ ਕਈ ਵਾਰੀ ਸੋਚਿਆ ਹੋਣਾ ਕਿ ਉਹ ਜੀ ਨੌਕਰੀ ਪੇਸ਼ਾ ਬੰਦੇ ਇਸ ਤੋਂ ਜ਼ਿਆਦਾ ਥੋੜੀ ਕੁਝ ਕਰ ਸਕਦੇ ਆ, ਰਾਈਟ। ਜਿਹੜੇ EMPLOYEES ਹੁੰਦੇ, EMPLOYEE ਮਾਈਂਡਸੈਟ ਕਿ ਜੇ ਤੁਸੀਂ EMPLOYEE ਹੋ ਤੇ ਲਾਈਕ ਦਾਦੇ ਪੜਦਾਦਿਆਂ ਤੋਂ ਹੁਣ ਤੁਸੀਂ EMPLOYEE ਹੀ ਰਹਿਣਾ, ਰਾਈਟ। ਜਦ ਕਿ who's stopping you from doing the business or from timing your progress by 10 or even by 100? yes, right? Yes.
ਸੋ ਕੋਈ ਵੀ ਨਹੀਂ ਤੁਹਾਨੂੰ ਰੋਕ ਸਕਦਾ। ਸੋ ਆਪਾਂ ਕਿਉਂ ਨਹੀਂ ਤਰੱਕੀ ਕਰ ਪਾਉਂਦੇ? ਕਿਉਂਕਿ ਆਪਾਂ ਆਪਣੀਆਂ ਬਾਉਂਡਰੀ ਕੰਡੀਸ਼ਨਸ ਨੂੰ ਬ੍ਰੇਕ ਕਰਨ ਲਈ ਤਿਆਰ ਹੀ ਨਹੀਂ ਹੈਗੇ। ਇੱਕ ਵਾਰੀ ਜੇ ਆਪਾਂ ਉਹਦੇ ਤੋਂ ਬਾਹਰ ਨਿਕਲ ਕੇ ਆਪਣੀਆਂ ਉਹ ਪੋਸੀਬਿਲਿਟੀਜ਼ ਜਿਨ੍ਹਾਂ ਨੂੰ ਲੋਕ ਇੰਪੋਸੀਬਲ ਸਮਝਦੇ ਆ, ਔਰ ਮੈਂ ਤੁਹਾਨੂੰ ਉਹਨਾਂ ਬੱਚਿਆਂ ਦੀਆਂ ਲਾਈਕ ਇੱਕ ਬੱਚੇ ਦੇ ਨਾਲ ਮੈਂ ਕੰਮ ਕੀਤਾ, ਉਹਦੀ ਮਦਰ ਮੈਨੂੰ ਲੈ ਕੇ ਆਈ, ਤਾਂ ਉਹ ਬੱਚੇ ਨੂੰ ਕੀ ਪ੍ਰੋਬਲਮ ਸੀ ਕਿ ਉਹ ਆਪਣੀ ਕਲਾਸ ਦੇ ਵਿੱਚ ਕੁਐਸਚਨਸ ਲਾਈਕ ਉਹਨੂੰ ਸਭ ਕੁਝ ਬੜਾ ਅੱਛਾ ਲੱਗਦਾ ਸੀ ਕਿ ਉਹ ਮੈਥਸ ਦੀ ਕਲਾਸ ਦੇ ਵਿੱਚ ਕੁਝ ਨਹੀਂ ਕਰ ਪਾਉਂਦਾ ਸੀਗਾ ਔਰ ਟਰਾਈ ਨਹੀਂ ਕਰਦਾ ਸੀਗਾ। ਔਰ ਉਹਦੀ ਬਾਉਂਡਰੀ ਕੰਡੀਸ਼ਨ ਬੱਚੇ ਦੀ ਸੀਗੀ ਕਿ ਮੇਰੇ ਤੋਂ ਗਲਤੀ ਹੋ ਜਾਏਗੀ, ਲਾਈਕ ਆਈ ਵਿਲ ਗੈਟ ਦਿਸ ਰੋਂਗ। ਸੋ ਦ ਓਨਲੀ ਥਿੰਗ ਵਿਚ ਆਈ ਡਿਡ ਵਿਦ ਦੈਟ ਚਾਈਲਡ, ਉਹ ਜਦੋਂ ਮੇਰੇ ਕੋਲ ਆ ਕੇ ਬੈਠੇ ਮੈਂ ਉਹਨੂੰ ਕੁਐਸਚਨ ਦਿੱਤਾ, ਮੈਂ ਕਿਹਾ ਬੇਟਾ ਇਹਨੂੰ ਕਰੋ, he got it wrong, ਤੇ ਮੈਂ ਕਿਹਾ ਬੇਟਾ ਇਹਨੂੰ ਇੱਕ ਵਾਰ ਦੁਬਾਰਾ ਕਰੋ, ਉਹਨੇ ਫਿਰ ਕੀਤਾ, ਤੇ ਮੈਂ ਕਿਹਾ ਬੇਟਾ ਹੁਣ ਇਹਨੂੰ ਇੱਕ ਵਾਰੀ ਦੁਬਾਰਾ ਕਰੋ। 3 ਵਾਰੀ ਕਰਨ ਤੋਂ ਬਾਅਦ ਉਹਦਾ ਕੁਐਸਚਨ ਠੀਕ ਹੋ ਗਿਆ। ਤੇ ਫਿਰ ਮੈਂ ਉਹਨੂੰ ਬੱਚੇ ਨੂੰ ਕਿਹਾ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦੀ ਬੱਚੇ ਦਾ, ਹੀ ਇਜ਼ ਵੈਰੀ ਕਲੋਜ਼ ਟੂ ਮਾਈ ਹਾਰਟ, ਤੇ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਬੇਟਾ ਸਾਰੇ ਹੀ ਏਦਾਂ ਲਰਨ ਕਰਦੇ ਆ, ਹਰ ਇੱਕ ਇਨਸਾਨ ਪਹਿਲਾਂ 1-2 ਵਾਰੀ ਗਲਤ ਕਰਦਾ ਤੇ ਫਿਰ ਤੀਸਰੀ ਚੌਥੀ ਵਾਰੀ ਠੀਕ ਕਰਦਾ, ਤੇ ਜਦੋਂ ਬਾਰ-ਬਾਰ ਕਰੋਗੇ ਤੁਸੀਂ ਤਾਂ ਤੁਹਾਡੀਆਂ ਗਲਤੀਆਂ ਘੱਟ ਹੋਣੀਆਂ ਸ਼ੁਰੂ ਹੋ ਜਾਣਗੀਆਂ। ਦਿਸ ਇਜ਼ ਅ ਲਰਨਿੰਗ ਪ੍ਰੋਸੈਸ ਐਂਡ ਯੂ ਕੈਨ ਨਾਟ ਬਿਲੀਵ ਕਿ ਉਹ ਬੱਚੇ ਦਾ ਕੌਨਫੀਡੈਂਸ ਇੰਨਾ ਸਕਾਈ ਰੌਕਟਿੰਗ ਹੋ ਗਿਆ ਜਦੋਂ ਉਹਦਾ ਨੈਪ ਪਲਾਨ ਰਿਜ਼ਲਟ ਆਇਆ ਈਅਰ 5 ਚੋਂ। ਆਈ ਡਿਡਨਟ ਟਿਊਟਰ ਹਿਮ ਫॉर ਸਬਜੈਕਟ ਔਰ ਕੰਟੈਂਟ ਔਰ ਐਨੀਥਿੰਗ, ਮੈਂ ਉਹਨੂੰ ਕੁਝ ਵੀ ਨਹੀਂ ਪੜਾਇਆ, ਸਿਰਫ ਉਹਦਾ ਮਾਈਂਡਸੈਟ ਚੇਂਜ ਕੀਤਾ, ਮੇਬੀ ਇਨ ਲੈਸ ਦੈਨ 20 ਮਿੰਟਸ। ਤੇ ਮੈਂ ਉਹਨੂੰ ਕਿਹਾ ਕਿ ਬੇਟਾ, ਤੇ ਜਦੋਂ ਆਪਣੀ ਰਿਪੋਰਟ ਲੈ ਕੇ ਘਰ ਆਇਆ ਕਹਿੰਦਾ ਮਮਾ ਆਈ ਕਾਂਟ ਬਿਲੀਵ ਦਿਸ ਇਜ਼ ਮਾਈ ਰਿਪੋਰਟ, ਕਿ ਉਹਦੀ ਬਾਉਂਡਰੀ ਕੰਡੀਸ਼ਨ ਬ੍ਰੇਕ ਕਰ ਦਿੱਤੀ ਮੈਂ within 20 minutes. Yeah. So can you believe ਕਿ ਜਿਹੜਾ ਬੱਚਾ ਇੱਕ ਚੀਜ਼ ਵਿੱਚ ਸਟਕ ਰਹਿ ਜਾਵੇ ਸਾਰੀ ਉਮਰ without knowing, ਉਹਦੇ ਪੈਰੈਂਟਸ ਨੂੰ ਨਾ ਪਤਾ ਲੱਗੇ, ਉਹਨੂੰ ਨਾ ਪਤਾ ਲੱਗੇ ਕਿ basically it is a boundary condition, nothing else. ਕੁਝ ਲੋਕ ਤੁਸੀਂ ਮਹਿਸੂਸ ਕੀਤਾ ਹੋਣਾ ਸਟਟਰ ਕਰਦੇ ਆ, ਰਾਈਟ? ਤੇ ਸਟਟਰਿੰਗ ਕੈਨ ਬੀ ਪਾਰਟ ਆਫ ਬਾਉਂਡਰੀ ਕੰਡੀਸ਼ਨ, ਕਿਉਂਕਿ ਉਹਨਾਂ ਨੇ ਬਚਪਨ 'ਚ ਕੋਈ ਐਸਾ ਟਰੋਮੈਟਿਕ ਇਵੈਂਟ ਦੇਖਿਆ ਹੁੰਦਾ ਕਿ ਉਹਨੂੰ ਦੇਖ ਕੇ ਸਟਟਰ ਕਰਨ ਲੱਗ ਜਾਂਦੇ ਆ, ਤੇ ਉਹ ਪਰਮਾਨੈਂਟ ਹੋ ਜਾਂਦਾ ਉਹਨਾਂ ਦੇ ਅੰਦਰ ਨਾ ਉਹ ਐਕਸਪੀਰੀਅੰਸ। ਹਾਂ, ਸੋ ਉਹ ਵੀ ਉਹਨਾਂ ਦੀ ਬਾਉਂਡਰੀ ਕੰਡੀਸ਼ਨ ਜੇ ਬ੍ਰੇਕ ਕੀਤੀ ਜਾਏ ਤਾਂ ਦੈਟ ਕੈਨ ਬੀ ਐਕਚੁਅਲੀ repaired completely 100% within few seconds. ਸੋ ਇਸ ਕਰਕੇ ਲੋਕ ਤਰੱਕੀ ਨਹੀਂ ਕਰ ਪਾਉਂਦੇ, ਕਿਉਂਕਿ ਉਹ ਆਪਣੀਆਂ ਜਿਹੜੀਆਂ ਬੇਸਿਕਲੀ ਹੱਦਾਂ, ਬਾਉਂਡਰੀ ਕੰਡੀਸ਼ਨ ਜਿਹੜੀਆਂ ਸੋਚ ਦੀਆਂ ਹੱਦਾਂ ਤੋਂ ਬਾਹਰ ਨਹੀਂ ਨਿਕਲਦੇ, ਉਹਦੇ ਵਿੱਚ ਟਰੈਪ ਹੋ ਜਾਂਦੇ, ਉਹਦੇ ਵਿੱਚ ਫਸ ਕੇ ਰਹਿ ਜਾਂਦੇ ਆ। ਕਿਉਂਕਿ ਬਾਹਰ ਨਹੀਂ ਨਿਕਲਦੇ ਤਾਂ ਬਾਹਰ ਜਿਹੜੀਆਂ ਪੋਸੀਬਿਲਿਟੀਜ਼ ਉਹਨਾਂ ਦੀ ਵੇਟ ਕਰ ਰਹੀਆਂ ਉਹਨਾਂ ਨੂੰ ਮਿਲ ਹੀ ਨਹੀਂ ਪਾਉਂਦੇ, ਹੈਨਾ? ਸੋ ਇਸ ਕਰਕੇ ਆਪਾਂ ਤਰੱਕੀ ਨਹੀਂ ਕਰ ਪਾਉਂਦੇ। ਇਮੈਜਿਨ ਕਰੋ ਜੇ ਸਭ ਨੂੰ ਇਹ ਪਤਾ ਚੱਲ ਜਾਏ ਕਿ ਅਸੀਂ ਆਪਣੀਆਂ ਬਾਉਂਡਰੀ ਕੰਡੀਸ਼ਨਸ ਤੋੜ ਕੇ ਬਾਹਰ ਆ ਕੇ ਉਹ ਸਭ ਕੁਝ ਟਰਾਈ ਕਰ ਸਕਦੇ ਹਾਂ ਜਿਹੜੇ ਬਾਕੀ ਦੁਨੀਆ ਦੇ ਲੋਕ। I think the major difference in the ones who do well and the ones who don't do well is this only. ਇਸ ਤਰ੍ਹਾਂ ਨਹੀਂ ਹੈ ਕਿ ਬਹੁਤ ਸਾਰੇ ਇੰਟੈਲੀਜੈਂਟ ਲੋਕ ਤਰੱਕੀ ਕਰਦੇ ਆ, ਨਹੀਂ, ਬਹੁਤ ਸਾਰੇ ਉਹ ਲੋਕ ਜਿਹੜੇ ਨਹੀਂ ਵੀ ਇੰਟੈਲੀਜੈਂਟ ਉਹ ਤਰੱਕੀ ਕਰਦੇ ਆ ਕਿਉਂਕਿ ਉਹਨਾਂ ਨੇ ਆਪਣੀਆਂ ਬਾਉਂਡਰੀ ਕੰਡੀਸ਼ਨਸ ਨੂੰ ਹਿੱਟ ਕੀਤਾ। ਉਹਨਾਂ ਦੀ ਇਮੋਸ਼ਨਲ ਇੰਟੈਲੀਜੈਂਸ ਇੰਨੀ ਜ਼ਿਆਦਾ ਹੈਗੀ ਆ ਕਿ ਜੇ ਉਹਨਾਂ ਨੂੰ ਕੋਈ ਸੈਟਬੈਕਸ ਲੱਗਦੇ ਆ ਤਾਂ ਕਹਿੰਦੇ ਸੋ ਵਾਟ, setbacks is part of moving forward. ਐਬਸੋਲੂਟਲੀ। ਮੈਨੂੰ ਕਦੇ-ਕਦੇ ਏਦਾਂ ਲੱਗਦਾ ਹੈ ਕਿ ਆਈ ਨੋ ਦੈਟ ਕਾਫੀ ਲੋਕੀ ਕਰਨਾ ਵੀ ਚਾਹੁੰਦੇ ਹੋਣਗੇ ਐਂਡ ਕਈ ਲੋਕੀ ਸੋਚਦੇ ਹੋਣਗੇ ਇਟਸ ਟੂ ਲੇਟ ਬਿਕੋਜ਼ ਆਬਵੀਅਸਲੀ ਉਹਨਾਂ ਦੇ ਆਪਣੇ ਹੋਰ ਵੀ ਜਿੱਦਾਂ ਹੁਣ ਫਾਈਨੈਂਸਿਸ ਪੁਆਇੰਟ ਆਫ ਵਿਊ ਨਾਲ ਤੁਸੀਂ ਦੇਖ ਲਓ, ਸਮ ਪੀਪਲ ਕੈਨ ਨਾਟ ਲੀਵ देयर ਓਨ ਬਾਉਂਡਰੀਜ਼ ਜਸਟ ਬਿਕੋਜ਼ ਉਹਨਾਂ ਨੂੰ ਕੋਈ ਫਾਈਨੈਂਸ਼ੀਅਲ ਇਸ਼ੂਜ਼ ਹੋਣੇ ਜਾਂ ਕੋਈ ਚੀਜ਼ ਏਦਾਂ ਦੀ ਕੋਈ ਸਟਾਪ ਕਰ ਰਹੀ ਹੈ। ਐਂਡ ਦਿਸ ਇਜ਼ ਅ very common question ਜਿੰਨਾ ਮੈਂ ਵੀ ਦੇਖਿਆ। These are all excuses ਕਿਉਂਕਿ ਜੇ ਆਪਾਂ ਬਾਉਂਡਰੀ ਨਹੀਂ ਛੱਡਣੀ then we will come up with ਐਂਡ ਆਪਾਂ ਜਿਹੜੀ ਅੱਗੋਂ ਡਿਸਕਸ਼ਨ ਕਰਨ ਜਾ ਰਹੇ ਹਾਂ ਕਾਜ਼ ਐਂਡ ਇਫੈਕਟ ਦੀ ਵੀ ਆਪਾਂ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਇਹ ਸਾਰਾ ਬੜੀ ਅੱਛੀ ਤਰ੍ਹਾਂ ਕਲੀਅਰ ਹੋ ਜਾਏਗਾ ਕਿ ਜਦੋਂ ਆਪਾਂ ਕੋਈ ਬਾਉਂਡਰੀ ਨਹੀਂ ਬ੍ਰੇਕ ਕਰਨਾ ਚਾਹੁੰਦੇ ਤਾਂ ਵੀਲ ਕਮ ਅਪ ਵਿਦ ਮਿਲੀਅਨਸ ਆਫ ਐਕਸਕਿਊਜ਼ਸ ਵਨ ਵੇ ਔਰ ਅਨਦਰ। ਫਿਰ ਆਪਾਂ ਕਹਾਂਗੇ ਮੇਰੇ ਤੋਂ ਹੁੰਦਾ ਨਹੀਂ, ਫੈਮਿਲੀ ਪ੍ਰੋਬਲਮਸ ਹੈ, ਪੈਸੇ ਨਹੀਂ ਹੈਗੇ, ਬਲਾ ਬਲਾ ਬਲਾ। ਲਾਈਕ ਇਹ ਨਹੀਂ ਫਰਕ ਪੈਂਦਾ ਕਿ ਆਪਾਂ ਕਿਹੜਾ ਐਕਸਕਿਊਜ਼ ਬਣਾਵਾਂਗੇ, ਪਰ ਬਣਾ ਲਵਾਂਗੇ ਕਿਉਂਕਿ ਅੰਦਰੋਂ ਮਾਈਂਡ ਕਹਿ ਰਿਹਾ ਕਿ ਤੂੰ ਇਸ ਹੱਦ ਤੋਂ ਬਾਹਰ ਨਹੀਂ ਜਾਣਾ। ਤੇ ਫਿਰ ਆਪਾਂ ਆਪਣੀ ਤਰੱਕੀ ਨੂੰ ਸੈਬੋਟੇਜ ਕਰ ਦਿੰਦੇ ਹਾਂ ਤੇ ਆਪਾਂ ਕਹਿੰਦੇ ਹਾਂ ਕਿ ਕਿਉਂਕਿ ਮੈਂ ਇਸ ਹੱਦ ਤੋਂ ਬਾਹਰ ਤਾਂ ਜਾ ਹੀ ਨਹੀਂ ਸਕਦਾ, ਹੈਨਾ? ਇਸ ਕਰਕੇ ਆਪਾਂ 70 ਹੋਰ ਐਕਸਕਿਊਜ਼ਸ ਬਣਾ ਲਾਂਗੇ ਤੇ ਉਹਨਾਂ ਐਕਸਕਿਊਜ਼ਸ ਦੇ ਨਾਲ ਆਪਾਂ ਕਦੀ ਵੀ ਉਸ ਬਾਉਂਡਰੀ ਨੂੰ ਬ੍ਰੇਕ ਹੀ ਨਹੀਂ ਕਰਾਂਗੇ। ਸੋ ਯਾ, ਠੀਕ ਹੈ ਜੀ। ਇਟਸ ਨਥਿੰਗ that you never lack resources, never ever lack resources, you always lack of resourcefulness. ਜਿਹੜੇ ਬੱਚੇ ਤਰੱਕੀ ਪੜ੍ਹਨਾ ਚਾਹੁੰਦੇ ਆ, like I have seen those kids, ਉਹ ਪੁਰਾਣੀਆਂ ਅਖਬਾਰਾਂ ਤੇ ਲਿਖ ਕੇ ਵੀ ਸਾਰੀਆਂ ਰਾਤਾਂ ਪੜ੍ਹ ਕੇ ਵੀ ਤਰੱਕੀ ਕਰ ਜਾਂਦੇ ਆ।
ਉਹਨਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿ ਮੇਰੇ ਕੋਲ ਕਾਪੀ ਨਹੀਂ ਹੈਗੀ, ਮੇਰੇ ਕੋਲ ਪੈਨ ਨਹੀਂ ਹੈਗਾ, ਮੇਰੇ ਕੋਲ ਲਾਈਟ ਨਹੀਂ ਹੈਗੀ, ਮੇਰੇ ਕੋਲ ਪੈਸੇ ਨਹੀਂ ਹੈਗੇ। ਨਹੀਂ ਨਹੀਂ ਨਹੀਂ, ਉਹਨਾਂ ਦਾ ਮਾਈਂਡਸੈਟ ਉਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਂਦਾ। ਵਿਲ ਪਾਵਰ, ਵਿਲ ਪਾਵਰ, confidence, ਯਾ you have to have that, ਯਾ right? ਤੇ next question ਉਹੀ ਹੈ ਜਿੱਦਾਂ ਆਪਾਂ ਡਿਸਕਸ ਕਰ ਰਹੇ cause and effect ਦਾ। so what do you understand by cause effect? cause and effect, ਹਾਂਜੀ, cause and effect, it's not like the one we use in science ਦੇ ਵਿੱਚ ਜਿਵੇਂ ਤੁਸੀਂ cause and effect ਪੜਿਆ ਹੋਏਗਾ। this is little bit different. cause and effect ਇੱਕ ਐਸਾ ਕਨਸੈਪਟ ਹੈਗਾ ਥਿੰਕਿੰਗ ਦੇ ਵਿੱਚ ਜਿੱਥੇ ਤੁਹਾਨੂੰ ਇਹ ਸਮਝਣਾ ਪਏਗਾ ਕਿ ਮੈਂ ਆਪਣੀ ਲਾਈਫ ਦੇ ਵਿੱਚ cause ਵਾਲੇ ਪਾਸੇ ਚੀਜ਼ਾਂ ਨੂੰ cause ਕਰਨਾ ਹੈ ਜਾਂ ਮੈਂ ਉਹਨਾਂ ਦੇ ਇਫੈਕਟ ਵਾਲੇ ਪਾਸੇ ਰਹਿਣਾ। cause means ਕਿ ਮੈਂ ਚੀਜ਼ਾਂ ਨੂੰ ਦਾ ਕਾਰਨ ਬਣਨਾ ਕਿ ਜਾਂ ਮੈਂ ਹਰ ਵੇਲੇ ਹੀ ਕਹਿਣਾ ਕਿ ਮੈਂ, ਜਿਵੇਂ ਕਈ ਲੋਕ ਕਹਿੰਦੇ ਨੇ, ਮੈਂ ਮਰ ਗਿਆ, ਮਾਰਿਆ ਗਿਆ, ਮੇਰੀ ਤਾਂ ਫੈਮਿਲੀ ਇਦਾਂ ਦੀ ਹੈ, ਮੇਰੇ ਹਾਲਾਤ ਹੀ ਇਦਾਂ ਦੇ ਆ, ਮੇਰੇ ਫਰੈਂਡਸ ਹੀ ਇਦਾਂ ਦੇ ਆ, ਮੇਰਾ এনवायरमेंट ਹੀ ਇਦਾਂ ਦੀ ਹੈ, ਮੈਂ ਚਾਹ ਕੇ ਵੀ ਕੁਝ ਕਰ ਨਹੀਂ ਸਕਦਾ। ਤੁਸੀਂ ਬਹੁਤ ਵਾਰੀ ਇਹ ਸੁਣੀ ਹੋਣੀ ਹੈ, ਇਟਸ ਪਾਰਟ ਆਫ ਦ ਗੌਸਿਪ ਇਨ ਵਿਮਨ ਐਸ ਵੈਲ, ਯੂ نو, ਲਾਈਕ ਮੈਨੂੰ ਕੋਈ ਸਪੋਰਟ ਨਹੀਂ ਕਰਦਾ, ਮੇਰੀ ਫੈਮਿਲੀ ਨਹੀਂ, ਮੇਰਾ ਹਸਬੈਂਡ ਨਹੀਂ, ਜਾਂ ਮੇਰਾ ਫਰੈਂਡ ਸਰਕਲ ਨਹੀਂ, ਜਾਂ ਮੇਰੇ ਕੋਲ ਪੈਸਾ ਨਹੀਂ, ਜਾਂ ਵਾਟ ਐਵਰ ਇਟ ਕੈਨ ਬੀ ਐਨੀਥਿੰਗ। ਪਰ ਉਹ ਹਮੇਸ਼ਾ ਵਿਕਟਿਮ ਰੋਲ ਪਲੇ ਕਰਦੇ ਆ ਲੋਕ ਨਾ, ਕਹਿਣਗੇ ਕਿ this is, I'm not doing this because of this, I'm not doing that because of this, like ਉਹ blank ਵਿੱਚ ਤੁਸੀਂ ਜੋ ਮਰਜ਼ੀ ਫਿਲ ਕਰ ਸਕਦੇ ਹੋ। ਪਰ ਬੇਸਿਕਲੀ ਇਹ ਲੋਕ ਇਫੈਕਟ ਵਾਲੇ ਪਾਸੇ ਰਹਿਣਾ ਪਸੰਦ ਕਰਦੇ ਆ, ਕਿਉਂਕਿ ਹੁਣ ਜਦੋਂ ਤੁਸੀਂ ਇਫੈਕਟ ਵਾਲੇ ਪਾਸੇ ਰਹਿ ਲਿਆ, ਠੀਕ ਹੈ, ਤਾਂ ਫਿਰ ਹੁਣ ਤੁਹਾਨੂੰ ਕੁਝ ਕਰਨ ਦੀ ਲੋੜ ਹੀ ਨਹੀਂ, ਹੈਨਾ। ਸਾਰੀ ਜ਼ਿੰਮੇਵਾਰੀ ਤੁਸੀਂ ਦੂਸਰੇ ਤੇ ਪਾਤੀ, ਹਾਲਾਤ ਤੇ ਪਾਤੀ, ਆਸਟ੍ਰੇਲੀਆ ਤੇ ਪਾਤੀ, ਇੰਡੀਆ ਤੇ ਪਾਤੀ, ਮਾਂ ਪਿਓ ਤੇ ਪਾਤੀ, ਭੈਣਾਂ ਭਰਾਵਾਂ ਤੇ ਪਾਤੀ, ਦੋਸਤ ਮਿੱਤਰਾਂ ਤੇ ਪਾਤੀ, ਹੈਨਾ, ਕਿਉਂਕਿ ਹੁਣ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੋ ਗਈ। ਹੁਣ ਜੇ ਤੁਹਾਨੂੰ ਕੋਈ ਪੁੱਛੇ ਕਿ ਤੁਸੀਂ ਕਿਉਂ ਨਹੀਂ ਇਹ ਕੰਮ ਕੀਤਾ, ਤੁਸੀਂ ਕਹਿਣਾ ਵੀ ਮੇਰਾ ਤਾਂ ਕੋਈ ਕਸੂਰ ਹੀ ਨਹੀਂ, ਮੇਰੇ ਹਾਲਾਤ ਹੀ ਮਾੜੇ ਆ, ਰਾਈਟ। ਇਹ ਉਹ ਲੋਕ ਹੈ ਜਿਹੜੇ ਹਮੇਸ਼ਾ ਸਟਕ ਰਹਿਣਗੇ ਇਫੈਕਟ ਵਾਲੇ ਪਾਸੇ ਨਾ। ਮੈਂ ਆਪਣੀ ਐਕਚੁਅਲੀ ਕਲਾਸਿਸ ਦੇ ਵਿੱਚ ਬੜੀ ਇੰਟਰਸਟਿੰਗ ਇੱਕ ਲਾਈਨ ਡਰਾ ਕਰ ਦਿੰਦੀ ਹਾਂ, ਇੱਕ ਪਾਸੇ ਲਿਖ ਦਿੰਦੀ ਹਾਂ ਕਾਜ਼ ਤੇ ਇੱਕ ਪਾਸੇ ਲਿਖ ਦਿੰਦੀ ਹਾਂ ਇਫੈਕਟ, ਰਾਈਟ। ਇਫੈਕਟ ਵਾਲੇ ਪਾਸੇ ਸੈਡ ਫੇਸ ਹੈ ਤੇ ਕਾਜ਼ ਵਾਲੇ ਪਾਸੇ ਸਮਾਈਲੀ ਫੇਸ ਹੈ, ਰਾਈਟ। ਹੁਣ ਇਫੈਕਟ ਵਾਲਾ ਬੰਦਾ ਹਮੇਸ਼ਾ ਐਕਸਕਿਊਜ਼ਸ ਬਣਾ ਰਿਹਾ, ਹਮੇਸ਼ਾ ਬਲੇਮ ਕਰ ਰਿਹਾ, ਹਮੇਸ਼ਾ ਦੂਜਿਆਂ ਤੇ ਰਿਸਪੌਂਸਿਬਿਲਿਟੀ ਪਾ ਰਿਹਾ। ਸੋ ਉਹ ਬੇਸਿਕਲੀ ਕਹਿ ਰਿਹਾ ਕਿ ਮੇਰੇ ਹਾਲਾਤ ਹੀ, ਮੈਨੂੰ ਜੋ ਵੀ ਹੋ ਰਿਹਾ ਮੇਰੇ ਹਾਲਾਤਾਂ ਕਰਕੇ ਹੋ ਰਿਹਾ, ਜਾਂ ਦੂਸਰੇ ਲੋਕਾਂ ਕਰਕੇ ਹੋ ਰਿਹਾ, ਜਾਂ ਸਿਚੁਏਸ਼ਨਸ ਕਰਕੇ ਹੋ ਰਿਹਾ। ਤੇ ਜਿਹੜਾ ਕਾਜ਼ ਵਾਲੇ ਪਾਸੇ ਬੈਠਾ ਉਹ ਇਨਸਾਨ ਕਹਿੰਦਾ ਹਾਲਾਤ ਦੀ ਐਸੀ ਕੀਤਾ ਸੀ, ਰਾਈਟ। ਜਿਹੜੇ ਮਰਜ਼ੀ ਹਾਲਾਤ ਹੋਣ, ਮੈਂ ਤਾਂ ਇਸ ਦੁਨੀਆ 'ਚ ਤਰੱਕੀ ਕਰਨ ਆਇਆ ਤੇ ਆਈ ਐਮ ਮੈਂਟ ਟੂ ਗੋ ਫਾਰਵਰਡ ਇਨ ਮਾਈ ਲਾਈਫ ਐਂਡ ਨੋ ਵਨ ਕੈਨ ਸਟਾਪ ਮੀ। ਸੋ ਉਹ ਬੰਦਾ ਹਰ ਚੀਜ਼ ਨੂੰ ਕਾਜ਼ ਕਰਦਾ ਹੈ। ਸੋ ਕਹਿੰਦਾ ਕਿ ਠੀਕ ਹੈ, ਮੇਰੇ ਹਾਲਾਤ ਮਾੜੇ ਸੀ, ਕੱਲ ਮੈਨੂੰ ਕਿਸੇ ਨੇ ਕੁਝ ਕਿਹਾ, ਮੇਰੇ ਪੇਰੈਂਟਸ ਕੋਲ ਠੀਕ ਹੈ ਪੈਸੇ ਨਹੀਂ ਸੀ, ਜਾਂ ਕੋਈ ਵੀ ਮੇਰੇ ਹਾਲਾਤ ਇਦਾਂ ਦੇ ਸੀ, ਪਰ ਵਾਟ ਐਮ ਆਈ ਡੂਇੰਗ ਅਬਾਊਟ ਇਟ, ਰਾਦਰ ਦੈਨ ਵਿੰਜਿੰਗ ਅਬਾਊਟ ਇਟ, ਵਾਟ ਐਮ ਆਈ ਡੂਇੰਗ ਅਬਾਊਟ ਇਟ। ਉਹ ਲੋਕ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਦਾ ਕਾਰਨ ਬਣਦੇ ਆ। ਸੋ ਇੱਥੇ ਕਾਜ਼ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਤਰੱਕੀ ਦਾ ਜਾਂ ਆਪਣੀ ਸੋਚ ਨੂੰ ਬਦਲਣ ਦਾ ਕਾਰਨ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਸਾਰੇ ਦੁਨੀਆ ਨੂੰ ਬਲੇਮ ਕਰਨਾ ਚਾਹੁੰਦੇ ਹੋ। ਸੋ ਵਿਚ ਵੇ ਆਫ, ਸਮਝ ਲਓ ਕਿ ਤਕੜੀ ਹੈ, ਤਕੜੀ ਦੇ ਇੱਕ ਹਿੱਸੇ 'ਚ ਕਾਜ਼ ਦਾ ਵੱਟਾ ਪਿਆ ਤੇ ਦੂਸਰੇ ਹਿੱਸੇ 'ਚ ਇਫੈਕਟ ਦਾ ਵੱਟਾ ਪਿਆ, ਤੁਸੀਂ ਕਿਹੜੇ ਪਾਸੇ ਬੈਠਣਾ? ਜੇ ਤਾਂ ਤੁਸੀਂ ਕਾਜ਼ ਵਾਲੇ ਪਾਸੇ ਬੈਠਣਾ, ਐਵਰੀਥਿੰਗ ਵਿਲ ਹੈਪਨ ਇਨ ਯੂਰ ਲਾਈਫ। ਤੇ ਜੇ ਤੁਸੀਂ ਇਫੈਕਟ ਵਾਲੇ ਪਾਸੇ ਬੈਠਣਾ, ਤੇ ਦੈਨ you will be whinging for the rest of your life and nothing will happen because it's very convenient. ਤੁਸੀਂ ਮੈਨੂੰ ਦੱਸੋ ਕੀ ਕਨਵੀਨੀਅੰਟ ਹੈ ਜੇ ਮੈਂ ਹੁਣ ਇੱਥੇ ਬੈਠ ਕੇ ਹਰ ਵੇਲੇ ਕਹਿੰਦੀ ਰਵਾਂ ਕਿ ਕੋਈ ਨਾ ਕੋਈ ਚੀਜ਼ ਤਾਂ, ਮੈਨੂੰ ਸਵੇਰੇ ਉੱਠਾ ਤੇ ਮੈਨੂੰ ਕੋਈ ਨਾ ਕੋਈ ਬਹਾਨਾ ਤਾਂ ਲੱਭ ਹੀ ਜਾਏਗਾ ਨਾ, ਕੋਈ ਨਾ ਕੋਈ ਐਕਸਕਿਊਜ਼ ਤਾਂ ਮਿਲ ਹੀ ਜਾਏਗਾ। ਸੋ ਆਈ ਵਿਲ ਪਿਕ ਅਪ ਐਨੀ ਐਕਸਕਿਊਜ਼ ਫॉर not doing things. ਮੈਨੂੰ ਯਾਦ ਹੈ ਕਿ ਬਚਪਨ 'ਚ ਮੇਰੀ ਇੱਕ ਟੀਚਰ ਹੁੰਦੀ ਸੀ, ਉਹ ਕਹਿੰਦੀ ਹੁੰਦੀ ਸੀ, you can find 100 excuses for not doing your work, give me one excuse for doing your work. And I think that's what she meant. Yes, yes. Right? ਕਿ ਆਪਾਂ ਕਾਜ਼ ਵਾਲੇ ਪਾਸੇ ਰਹਿਣਾ ਕਿ ਆਪਾਂ ਇਫੈਕਟ ਵਾਲੇ ਪਾਸੇ ਰਹਿਣਾ, ਹੈਨਾ। ਤੇ ਜੇ ਕਾਜ਼ ਵਾਲੇ ਪਾਸੇ ਰਹਿਣਾ ਤਾਂ ਸਭ ਕੁਝ ਹੋ ਸਕਦਾ ਆਪਣੀ ਜ਼ਿੰਦਗੀ 'ਚ, ਹੈਨਾ। ਹੁਣ ਜਿਹੜੇ ਕੁਝ ਲੋਕ ਆਉਂਦੇ ਆ ਔਰ ਵੈਲਥ ਸਟ੍ਰੈਟਜੀ ਇੰਨੀ ਜ਼ਬਰਦਸਤ ਹੈ, ਤੁਸੀਂ ਆਏ ਹੋ, ਅੱਜ ਕੱਲ੍ਹ ਇੱਕ ਬਹੁਤ ਵੱਡਾ ਟ੍ਰੈਂਡ ਆ ਗਿਆ ਆਪਣੀ ਕਮਿਊਨਿਟੀ ਦੇ ਵਿੱਚ ਵੀ ਤੇ ਕਲਚਰਲੀ, ਵਿਚ ਰੀਅਲੀ ਬੋਦਰਸ ਮੀ, ਲਾਈਕ ਵੀ ਆਰ ਸੋ ਮਚ ਇਨਟੂ ਸ਼ੋ ਆਫ। ਲਾਈਕ ਜਿਹੜੇ ਨਵੇਂ ਬੱਚੇ ਵੀ ਆ ਰਹੇ ਆ, ਦੇ ਵਾਂਟ ਟੂ ਸ਼ੋ ਆਫ ਐਂਡ ਸ਼ੋ ਆਫ, ਰਾਈਟ। ਤੇ ਫਿਰ ਬਾਅਦ ਵਿੱਚ ਲੋਨ ਲੈ ਕੇ ਵੀ ਸ਼ੋ ਆਫ, ਰਾਈਟ, ਕਿਉਂਕਿ ਉਹਨਾਂ ਨੇ ਸਾਰੀ ਦੁਨੀਆ ਨੂੰ ਦਿਖਾਣਾ ਟੂ ਮੇਕ ਦੈਮਸੈਲਵਸ ਲੁੱਕ ਗੁੱਡ। ਜਦ ਕਿ ਸੋਚਣ ਵਾਲੀ ਗੱਲ ਹੈ ਕਿ ਜੇ ਤੁਸੀਂ ਆਪਣੀ ਲਾਈਫ ਦੇ ਪਹਿਲੇ ਕੁਝ ਸਾਲ ਸਟ੍ਰੈਟੇਜਿਕਲੀ ਨਹੀਂ ਬਿਤਾਓਗੇ, 3-4 ਸਾਲ, ਤੁਹਾਡੇ ਕੋਲ ਵੈਲਥ ਸਟ੍ਰੈਟਜੀਜ਼ ਨਹੀਂ ਹੋਣਗੀਆਂ, ਜਾਂ ਤੁਸੀਂ ਆਪਣੇ ਆਪ ਨੂੰ ਚੰਗਾ ਪਲੇਟਫਾਰਮ ਨਹੀਂ ਦਿਓਗੇ, ਹਾਊ ਆਰ ਯੂ ਗੋਇੰ ਟੂ ਮੂਵ ਫਾਰਵਰਡ ਇਨ ਯੂਰ ਲਾਈਫ? Yes.
ਹਨਾ, ਤੇ ਫਿਰ ਬਾਅਦ ਚ ਜਦੋਂ 7-8 ਸਾਲ 10 ਸਾਲ ਲੰਘ ਜਾਣਗੇ ਜੀ, ਉਹ ਸਾਨੂੰ ਤਾਂ ਬੜੀਆਂ ਮੁਸ਼ਕਲਾਂ ਜੀ, ਸਾਨੂੰ ਏਦਾਂ ਕਰਨਾ ਪੈਂਦਾ ਜੀ, ਓਦਾਂ ਕਰਨਾ ਪੈਂਦਾ। No, that's not true, right? So they are the ones who are walking on the treadmill. So perfect example ਮੈਂ ਦਿੰਨੀ ਆ ਕਿ ਜੇ ਤੁਸੀਂ, let's say if you were in India and you made a certain X amount of money and you spent all of it, Yeah. you neither saved, you nor invested, right? And then you all of a sudden were given the golden opportunity to come to these countries, and then you started making X amount of money, and then you spent X amount of money. Then what's the difference? You're walking on the treadmill, you're running on the treadmill, you're not getting anywhere. No, it's like a Right? circle. Of course. ਜੇ A ਤੁਸੀਂ snake ਇੰਡੀਆ 'ਚ ਵੀ, eating its own tail, I would say. yeah, ਤੁਸੀਂ ਜੋ ਕਮਾਇਆ ਖਾ ਲਿਆ ਇੰਡੀਆ ਦੇ ਵਿੱਚ ਵੀ, ਇੱਥੇ ਆ ਕੇ ਵੀ ਤੁਸੀਂ ਜੋ ਕਮਾਇਆ ਖਾ ਲਿਆ, ਰਾਦਰ ਤੁਸੀਂ ਲੋਨ ਲੈ ਲੇ, ਤਾਂ ਫਿਰ there's no difference. That's true. So these people are sitting on the effect side. They are not working on their wealth strategies. Jadke, like you have landed in the land of opportunities, Yes. right? So you have got every right to move forward, to make your life as big as you may want to. Yeah. ਪਰ ਫਰਕ ਸਿਰਫ ਇੰਨਾ ਕਿ ਤੁਸੀਂ ਹੁਣ cause ਵਾਲੇ ਪਾਸੇ ਬੈਠੇ ਹੋ ਕਿ ਇਫੈਕਟ ਵਾਲੇ ਪਾਸੇ ਬੈਠੇ ਹੋ। So I think the answer is very obvious. So ਮੇਰੀ ਡਿਸਕਸ਼ਨ ਦੇ ਹਿਸਾਬ ਨਾਲ ਤੁਹਾਨੂੰ ਸਮਝ ਆ ਗਈ ਹੋਏਗੀ ਕਿ ਕਿਹੜੇ ਪਾਸੇ ਸਾਨੂੰ ਬੈਠਣਾ ਚਾਹੀਦਾ। ਬਿਲਕੁਲ ਜੀ, ਬਿਲਕੁਲ। ਮੈਂ ਹਮੇਸ਼ਾ ਸਾਨੂੰ ਕਹੂੰਗੀ cause ਵਾਲੇ ਪਾਸੇ ਬੈਠਣਾ, ਇਫੈਕਟ ਵਾਲੇ ਪਾਸੇ ਨਹੀਂ ਬੈਠਣਾ। ਹਾਂਜੀ, ਬਟ ਆਈ ਥਿੰਕ depends on situations as well. ਲੋਕਾਂ ਦੀ ਸਿਚੁਏਸ਼ਨ ਮੈਂ ਸਮਝਦੀ ਹਾਂ, ਲੋਕੀ ਐਕਸਕਿਊਜ਼ਸ ਬਹੁਤ ਕਰਦੇ ਆ, ਬਟ ਆਈ ਥਿੰਕ ਕਈਆਂ ਦੀ ਮੈਡੀਕਲ ਕੰਡੀਸ਼ਨਸ ਹੁੰਦੀਆਂ ਨੇ, ਕਈਆਂ ਨੂੰ ਡਿਪਰੈਸ਼ਨ ਹੁੰਦੀ ਹੈ, ਐਂਜ਼ਾਈਟੀ ਹੁੰਦੀ ਹੈ, ਪੈਨਿਕ ਅਟੈਕਸ ਹੁੰਦੇ, ਸੋ that can be one of the causes ਕਿ ਉਹਨਾਂ ਕੋਲ ਇੱਕ ਐਕਸਕਿਊਜ਼ ਆਏਗਾ ਕਿ ਅਸੀਂ ਅੱਗੇ ਨਹੀਂ ਵੱਧ ਸਕਦੇ। ਐਕਸਕਿਊਜ਼ ਕੁਝ ਵੀ ਹੋ ਸਕਦਾ ਹੈ ਸ਼ਬਰੀਨਾ ਜੀ, ਐਕਸਕਿਊਜ਼ ਕੁਝ ਵੀ ਹੋ ਸਕਦਾ ਹੈ। ਮੈਂ ਐਕਸਕਿਊਜ਼ਸ ਨੂੰ ਡਿਸਕਾਰਡ ਨਹੀਂ ਕਰ ਰਹੀ, ਪਰ ਮੈਂ ਇਹ ਕਹਿ ਰਹੀ ਹਾਂ ਇਨ ਸਪਾਈਟ ਆਫ ਦ ਐਕਸਕਿਊਜ਼ਸ, ਰਾਈਟ? ਹੁਣ ਕਿਸੇ ਕੋਲ ਲਾਈਕ ਵੱਧ ਤੋਂ ਵੱਧ ਕੀ ਐਕਸਕਿਊਜ਼ ਹੋ ਸਕਦਾ ਕਿਸੇ ਦੀ ਇੱਕ ਲੱਤ ਖਰਾਬ ਹੋਏ, ਰਾਈਟ? ਆਮ ਜਸਟ ਯੂਜ਼ਿੰਗ ਦੈਟ ਐਜ਼ ਐਨ ਐਗਜ਼ਾਮਪਲ। ਤਾਂ ਉਹ ਕਹਿ ਸਕਦਾ ਕਿ ਮੇਰੀ ਇੱਕ ਲੱਤ ਖਰਾਬ ਹੈ ਜੀ, ਮੈਂ ਤਾਂ ਹੌਲੀ ਚੱਲਣਾ, ਤੇ ਦੂਸਰਾ ਬੰਦਾ ਕਹਿ ਸਕਦਾ ਵੀ ਸ਼ੂਗਰ ਹੈ, ਇੱਕ ਲੱਤ ਤਾਂ ਹੈਗੀ ਹੈ। Can you see the difference in mindset? In perception, absolutely. ਹੈ ਨਾ, in perception। ਕਿ ਹੁਣ ਅੱਗੇ ਤਾਂ ਕਹਿੰਦੇ ਸੀ ਕਿ ਅੱਧਾ ਗਲਾਸ ਖਾਲੀ ਹੈ ਕਿ ਅੱਧਾ ਭਰਿਆ, ਪਰ ਹੁਣ ਤਾਂ ਕਹਿੰਦੇ ਸਿਰਫ ਇਹ ਨਾ ਦੇਖੋ ਕਿ ਅੱਧਾ ਗਲਾਸ ਭਰਿਆ, ਇਹ ਵੀ ਦੇਖੋ ਨਾਲ ਜਾ ਕੇ ਇੱਕ ਪਾਣੀ ਦਾ ਵੀ ਪਿਆ, ਕਿ ਤੁਸੀਂ ਹੋਰ ਵੀ ਪਾਣੀ ਪਾ ਸਕਦੇ ਹੋ ਉਹਦੇ ਵਿੱਚ ਨਾ। Yes. So no excuse, like we do know world renowned ਅੱਜ ਕੱਲ੍ਹ ਬੰਦੇ ਹੋਏ ਆ ਜਿਨ੍ਹਾਂ ਦੇ multiple levels of disabilities ਹੈਗੀਆਂ, ਤੇ in spite of that, like ਮੇਰਾ ਬੇਟਾ ਜਿੱਥੇ ਡਿਗਰੀ ਕਰ ਰਿਹਾ ਸੀ, ਉਹਨਾਂ ਦਾ ਡੀਨ, he was in wheelchair, right? He had multiple disabilities, ਤੇ ਮੈਂ ਜਦੋਂ ਵੀ ਉਹਨਾਂ ਨੂੰ ਦੇਖਦੀ ਸੀ, ਮੈਂ ਸੋਚਦੀ ਸੀ ਕਿ if he can do it, Then anybody can do it. anyone can do it. So ਕੋਈ ਵੀ ਐਕਸਕਿਊਜ਼ ਨੂੰ ਆਪਾਂ ਵੈਲਿਡ ਵੀ ਬਣਾ ਸਕਦੇ ਹਾਂ, ਤੇ ਕਿਸੇ ਵੀ ਐਕਸਕਿਊਜ਼ ਨੂੰ ਆਪਾਂ ਇਨਵੈਲਿਡ ਐਕਸਕਿਊਜ਼ ਵੀ ਬਣਾ ਸਕਦੇ ਹਾਂ। So my goal and my motto and my basically everything is, moral of the story is that park your excuses for now and move forward saying, okay, ਇਹ ਨਹੀਂ work ਕਰਦਾ, ਇਹ ਨਹੀਂ work ਕਰਦਾ, ਇਹ ਨਹੀਂ work ਕਰਦਾ, then what are we doing about it? Rather than whinging about it, what are we doing about it? Right? ਕਿ ਜੇ ਹੁਣ ਸਾਡੀ ਇਹ ਚੀਜ਼ ਕੰਮ ਨਹੀਂ ਕਰਦੀ ਤਾਂ ਆਪਾਂ ਹੋਰ ਕੀ ਕਰ ਸਕਦੇ ਹਾਂ, what can we do? ਨਾ, ਕਿਉਂਕਿ ਰਸਤਾ ਤਾਂ ਹਮੇਸ਼ਾ ਹੀ ਹੁੰਦਾ ਨਾ, ਜਿਸ ਬੰਦੇ ਦਾ ਚੱਲਣ ਦਾ ਮੂਡ ਹੋ ਜਾਏ ਤਾਂ ਉਹਦੇ ਕੋਲ ਹਮੇਸ਼ਾ ਰਸਤਾ ਹੁੰਦਾ। ਜਿਵੇਂ ਮੇਰੇ ਮਦਰ ਇਨ ਲਾ ਹਮੇਸ਼ਾ ਕਹਿੰਦੇ ਆ ਕਿ ਕਰਨ ਵਾਲੇ ਬੰਦਿਆਂ ਕੋਲ ਕਰਨ ਲਈ ਹਮੇਸ਼ਾ ਕੰਮ ਹੁੰਦਾ, ਤੇ ਵੇਲੇ ਹਮੇਸ਼ਾ ਵੇਲੇ ਹੁੰਦੇ, ਵੇਲੇ ਰਹਿੰਦੇ। ਹਾਂਜੀ, ਬਿਲਕੁਲ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਐਫਰਟ ਕਰਨਾ ਚਾਹੁੰਦੇ ਹੋ, ਐਂਡ ਆਈ ਥਿੰਕ ਆਪਣੀ ਮਾਈਂਡਸੈਟ ਜਿੱਦਾਂ ਤੁਸੀਂ ਕਹੀ ਇਜ਼ ਵੈਰੀ ਵੈਰੀ ਇੰਪੋਰਟੈਂਟ। ਕਈ ਲੋਕੀ ਹੁੰਦੇ ਕਿ ਜਿਵੇਂ ਹੁਣ ਅੱਜ ਕੱਲ੍ਹ ਦਾ ਕਲਚਰ ਹੈਗਾ ਕਿ ਪੇਰੈਂਟਸ ਹੈਵ ਗॉट ਲੋਟ ਆਫ ਮਨੀ, ਉਹ ਆਪਣੇ ਬੱਚਿਆਂ ਨੂੰ ਹੁਣੇ ਇੰਨੇ ਪੈਸੇ ਦੇ ਦਿੰਦੇ ਕਿ ਉਹਨਾਂ ਨੂੰ ਮਤਲਬ ਦੇ ਆਰ ਅਨਏਬਲ ਟੂ ਸੀ ਦ ਵੈਲਿਊ ਕਿ ਸਾਨੂੰ ਵੀ ਪੈਸੇ ਦੀ ਵੈਲਿਊ ਹੋਣੀ ਚਾਹੀਦੀ ਹੈ, ਆਪਾਂ ਨੇ ਕਿੰਨੀ ਮਿਹਨਤ ਨਾਲ ਕਮਾਇਆ। ਐਂਡ ਆਈ ਥਿੰਕ ਉਹ ਫਿਰ ਕੈਰੀ ਫਾਰਵਰਡ ਹੁੰਦਾ ਰਹਿੰਦਾ, ਐਂਡ ਦੈਨ ਲੇਟਰ ਔਨ ਦੇ ਰਿਅਲਾਈਜ਼ ਕਿ ਅੱਛਾ ਆਪਾਂ ਤਾਂ ਕੁਝ ਸੇਵਿੰਗ ਕੀਤੀਆਂ ਹੀ ਨਹੀਂ, ਆਪਾਂ ਨੇ ਸਭ ਕੁਝ ਸਪੈਂਡ ਕਰਤਾ। ਨਾਓ ਐਟ ਦ ਏਜ ਆਫ 45 ਐਂਡ 50 ਐਂਡ 60 ਵੀ ਆਰ ਸਟਿਲ ਵਰਕਿੰਗ, ਸੋ ਮੈਨੂੰ ਏਦਾਂ ਲੱਗਦਾ ਕਿ ਇੱਕ ਸੈਲਫ ਪਲਾਨ, ਜਿਵੇਂ ਹੁਣ ਮੈਂ ਇੰਡੀਆ ਤੋਂ ਇੱਧਰ ਆਈ ਸੀ, ਮੇਰੇ ਕੋਲ ਬਹੁਤ ਆਪਣਾ ਪਲਾਨ ਸੀਗਾ ਕਿ ਹਾਊ ਆਈ ਐਮ ਗੋਇੰਗ ਟੂ ਸੀ ਮਾਈ ਸੈਲਫ, ਵਾਟ ਆਈ ਐਮ ਗੋਇੰਗ ਟੂ ਡੂ। ਵੈਰੀ ਪਲਾਨਡ ਪਰਸਨ ਪਰਸਨਲੀ ਜੇ ਦੇਖਿਆ ਜਾਵੇ, ਸੋ ਪਰਸੈਪਸ਼ਨ ਪੁਆਇੰਟ ਆਫ ਵਿਊ ਨਾਲ ਵੀ ਮੈਂ ਕਾਫੀ ਆਪਣੀ ਬਾਉਂਡਰੀਜ਼ ਜਾਣਦੀ ਹਾਂ, ਪਹਿਚਾਨਦੀ ਹਾਂ, ਐਂਡ ਆਈ ਅੰਡਰਸਟੈਂਡ ਕਿ when to take a step, but as you said ਕਿ unconsciously there are some boundaries in my mind as well ਜੋ ਕਿ unleash ਨਹੀਂ ਹੋ ਪਾਉਂਦੀਆਂ, even if I want to, I really have to struggle and work hard towards it. ਤੇ ਮੈਨੂੰ ਲੱਗਦਾ ਕਿ yes, everybody has got their own platter boundaries ਦਾ, ਕਿ ਮਤਲਬ ਇਹ excuses ਜਾਂ ਫਿਰ whatever you may say, ਸਾਰੇ
ਇਫੈਕਟ ਸਾਈਡ ਜ਼ਿਆਦਾ ਹੈਗੇ ਐਸ ਕੰਪੇਅਰ ਟੂ ਕਾਜ਼ ਸਾਈਡ ਸੋ ਆਈ ਥਿੰਕ yes because it's a very very comfortable place to be in ਨਾ ਕਿ ਆਪਾਂ ਇਫੈਕਟ ਵਾਲੇ ਪਾਸੇ ਰਹਿ ਕੇ ਆਪਾਂ ਸਾਰਿਆਂ ਨੂੰ ਬਲੇਮ ਕਰ ਸਕਦੇ ਹਾਂ ਤੇ ਰਿਸਪੌਂਸਿਬਿਲਿਟੀ ਨਹੀਂ ਆਉਂਦੀ ਬਿਲਕੁਲ ਵੀ ਜੇ ਕਾਜ਼ ਵਾਲੇ ਪਾਸੇ ਜਾਵਾਂਗੇ ਤਾਂ ਰਿਸਪੌਂਸਿਬਿਲਿਟੀ ਲੈਣੀ ਪਏਗੀ ਰਿਸਪੌਂਸਿਬਿਲਿਟੀ ਮੀਨਸ ਟੇਕਿੰਗ ਐਕਸ਼ਨ ਮੀਨਸ more work means hard work, right? And that's not what we want to do. That's why we struggle. Yes, I just wanted to also give you an example ਇਹਦੇ ਚ ਜਿਹੜਾ ਤੁਸੀਂ mention ਕੀਤਾ ਮੇਰਾ practical example ਕਿ ਜਦੋਂ ਮੈਂ ਆਪਣਾ ਕੰਮ ਸ਼ੁਰੂ ਕੀਤਾ ਸੀਗਾ and I wanted to be somewhere you know somewhere like a manager role ਮੈਂ ਹੁਣ ਵੀ ਚਾਹੁੰਦੀ ਹਾਂ you know that I keep excelling going forward ਜਿੰਨਾ ਮੈਂ ਕਰ ਸਕਦੀ ਹਾਂ ਆਪਣੇ you know boundaries ਚ ਮੈਂ ਕਦੇ ਸੋਚਦੀ ਹੁੰਦੀ ਸੀ oh my god there's so much of responsibility you know how will I manage how will I do things I think once I've gone into that ਹੁਣ ਮੈਂ ਉਹ boundary break ਕਰਤੀ and you know I just cannot believe ਕਿ ਮੈਂ ਜਦੋਂ ਮੈਨੂੰ feedbacks ਮਿਲਦੇ ਆ ਮੇਰੇ ਕੰਮ ਤੇ you know from my managers who I'm working with I cannot believe ਕਿ ਮੈਂ ਕੀਤਾ ਆ you know that I can do it so very surprising ਮੇਰੇ ਲਈ ਹੋਇਆ ਸੀਗਾ ਕਿ you know ਮੈਂ ਇਹ ਚੀਜ਼ਾਂ ਬਹੁਤ experience ਕੀਤੀਆਂ closely so I can completely relate ਕਿ you know boundary break ਕਰਕੇ ਜਦੋਂ ਤੁਸੀਂ ਦੇਖਦੇ ਹੋ potential ਤੁਹਾਡੇ ਚ ਹੈਗਾ and people are really saying that you're doing a great job I think ਇਸ ਤੋਂ ਵੱਡੀ ਚੀਜ਼ ਤਾਂ ਹੋ ਹੀ ਨਹੀਂ ਸਕਦੀ ਲਾਈਫ ਚ of course and everyone should experience that absolutely so next question ਮੈਂ ਅੱਗੇ ਵਧਦੀ ਹਾਂ ਇਹਦੇ ਨਾਲ so can you cause all effects in your world yes of course you can cause all effects in your world ਕਿ ਤੁਸੀਂ basically ਕੋਈ ਵੀ ਚੀਜ਼ ਜਿਹਦੇ ਵਿੱਚ ਵੀ ਤੁਸੀਂ unsuccessful ਹੋ ਜਾਂਦੇ ਹੋ right ਤਾਂ it's very very obvious ਕਿ ਤੁਸੀਂ ਆਨੇ ਬਹਾਨੇ one way or another ਉਹਨੂੰ cause ਕੀਤਾ ਉਸ ਇਫੈਕਟ ਨੂੰ ਇਸ ਗੱਲ ਨੂੰ not in a that mystical way ਜਿਵੇਂ ਕਹਿੰਦੇ ਨਾ ਕਰਮਾਂ ਦੀ ਗੱਲ ਮੈਂ ਉਸ ਗੱਲ ਦੀ ਗੱਲ ਨਹੀਂ ਕਰ ਰਹੀ ਪਰ ਮੈਂ ਇਸ ਗੱਲ ਦੀ ਗੱਲ ਜ਼ਰੂਰ ਕਰ ਰਹੀ ਹਾਂ ਕਿ ਜੇ ਤੁਸੀਂ let's say ਕੁਝ ਹੋ ਗਿਆ ਤੁਹਾਡੀ ਲਾਈਫ ਦੇ ਵਿੱਚ right ਤੇ and I'm not talking about the tragic situations or anything like that I'm just talking about the normal stuff ਕੋਈ normal ਚੀਜ਼ ਤੁਹਾਡੇ ਨਾਲ ਹੋ ਗਈ ਹੈ ਤਾਂ ਤੁਸੀਂ ਇੱਕ ਵੇ ਨਾਲ ਉਹਨੂੰ ਇਹ ਕਾਜ਼ ਕੀਤਾ ਕਿ ਤੁਸੀਂ ਉਹਨੂੰ ਮੰਨ ਲਿਆ ਰਾਈਟ ਉਹ ਨੈਗੇਟਿਵ ਸਿਚੁਏਸ਼ਨ ਹੋ ਗਈ ਹੈ ਤਾਂ ਤੁਸੀਂ ਉਹਨੂੰ ਮੰਨ ਲਿਆ ਕਿ ਦੈਟਸ ਇਟ ਰਾਈਟ ਨਥਿੰਗ ਕੈਨ ਬੀ ਡਨ ਸੋ ਬੇਸਿਕਲੀ ਇਸ ਕੁਐਸਚਨ ਦਾ ਮਤਲਬ ਹੈਗਾ ਕਿ ਆਰ ਯੂ ਰਿਸਪੌਂਸਿਬਲ ਫॉर ਦੈਟ ਯੈਸ ਆਫ ਕੋਰਸ ਤੁਹਾਡੀ ਰਿਸਪੌਂਸਿਬਿਲਿਟੀ ਇੰਨੀ ਤਾਂ ਬਣਦੀ ਹੋਈ ਹੈ ਕਿ ਤੁਸੀਂ ਹੁਣ ਇਫੈਕਟ ਵਾਲੇ ਪਾਸੇ ਡਿੱਟ ਕੇ ਬਹਿ ਗਏ ਹੋ ਹੈਨਾ ਤੁਹਾਡਾ ਮਤਲਬ ਸੀਗਾ ਕਿ ਹੁਣ ਨਿੱਟ ਕੇ ਨਹੀਂ ਬਹਿਣਾ ਹੋ ਗਿਆ ਵੀ ਦੁਨੀਆ ਦੇ ਨਾਲ ਵੀ ਹੋ ਜਾਂਦਾ ਕਈ ਵਾਰੀ ਅੱਜ ਮੇਰੇ ਨਾਲ ਵੀ ਹੋ ਗਿਆ ਸੋ ਵਾਟ ਐਮ ਆਈ ਡੂਇੰਗ ਅਬਾਊਟ ਇਟ ਕਿ ਮੈਂ ਇੱਥੇ ਟਿਕ ਕੇ ਬੈਠਣਾ ਜਾਂ ਮੈਂ ਐਕਚੁਅਲੀ ਬੜੀ ਅੱਛੀ ਇੱਕ ਡਿਪਰੈਸ਼ਨ ਦੀ ਐਗਜ਼ਾਮਪਲ ਪੜ੍ਹੀ ਕਿਧਰੇ ਤੇ ਇਟ ਬਲੂ ਮੀ ਅਵੇ ਉਹਦੇ ਵਿੱਚ ਸੀਗਾ ਕਿ ਵਾਟ ਇਜ਼ ਰੀਅਲੀ ਡਿਪਰੈਸ਼ਨ ਕਿਸੇ ਨੇ ਐਕਸਪਲੇਨ ਕੀਤਾ ਕਿ ਤੁਸੀਂ ਕਿਧਰੇ ਜਾ ਰਹੇ ਹੋ ਤੁਸੀਂ ਕਿਸੇ ਬਿਲਡਿੰਗ ਦੇ ਵਿੱਚ ਐਂਟਰ ਕਰਨਾ ਤਾਂ ਉੱਥੇ ਇੱਕ ਦਰਵਾਜ਼ਾ ਗੇਟ ਸੀਗਾ ਤੇ ਉਹ ਗੇਟ ਉਹਨਾਂ ਨੇ ਬੰਦ ਕਰਤਾ ਤੇ ਕਹਿੰਦੇ ਤੁਸੀਂ ਐਂਟਰ ਨਹੀਂ ਕਰ ਸਕਦੇ ਰਾਈਟ ਤਾਂ ਉਹਨਾਂ ਨੇ ਪਹਿਲਾਂ ਤਾਂ ਲੱਗਾ ਕਿ ਸ਼ਾਇਦ ਉਹ ਟੈਂਪੋਰਰੀਲੀ ਗੇਟ ਬੰਦ ਕਰਤਾ ਫਿਰ ਤੁਹਾਨੂੰ ਪਤਾ ਲੱਗਾ ਕਿ ਇਹ ਗੇਟ ਹੁਣ ਪਰਮਨੈਂਟਲੀ ਬੰਦ ਹੋ ਗਿਆ ਰਾਈਟ ਸੋ ਵਿਚ ਮੀਨਸ ਕਿ ਤੁਹਾਨੂੰ ਹੁਣ ਕਲੀਅਰਲੀ ਹੋ ਗਿਆ ਕਿ ਮੈਂ ਇਸ ਬਿਲਡਿੰਗ 'ਚ ਐਂਟਰ ਨਹੀਂ ਕਰ ਸਕਦਾ ਰਾਈਟ ਤੇ ਹੁਣ ਦੋ ਤਰ੍ਹਾਂ ਦੇ ਇਨਸਾਨ ਹੈ ਇੱਕ ਬੰਦਾ ਤਾਂ ਉੱਥੇ ਬੈਠ ਕੇ ਨਿੱਟ ਕੇ ਬਹਿ ਕੇ ਰੋਣਾ ਸ਼ੁਰੂ ਕਰ ਦਿੰਦਾ ਵੀ ਵਾਟ ਡੂ ਆਈ ਡੂ ਮੈਂ ਤਾਂ ਅੰਦਰ ਜਾਣਾ ਹੀ ਸੀਗਾ ਨਾ ਸੋ ਦੈਟ ਇਜ਼ ਅ ਸਾਈਨ ਆਫ ਡਿਪਰੈਸ਼ਨ ਦੈਟ ਇਜ਼ ਡਿਪਰੈਸ਼ਨ ਕਿ ਤੁਸੀਂ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਪਾਏ ਵੀ ਇਹ ਗੇਟ ਬੰਦ ਹੈ ਹੁਣ ਮੈਂ ਕਿਸੇ ਹੋਰ ਪਾਸੇ ਜਾਵਾਂ ਈਦਰ ਆਈ ਗੋ ਟੂ ਅ ਡਿਫਰੈਂਟ ਬਿਲਡਿੰਗ or I move away from this gate because sitting here and crying is not an option right ਤੇ ਮੈਨੂੰ ਉਹ ਬੜੀ ਬਿਊਟੀਫੁਲ ਐਗਜ਼ਾਮਪਲ ਲੱਗੀ ਕਿ ਡਿਪਰੈਸ਼ਨ ਇਨ ਅ ਵੇ ਇਜ਼ ਅ ਚੋਇਸ ਐਸ ਵੈਲ ਕਿ ਆਪਾਂ ਉਸ ਸਿਚੁਏਸ਼ਨ ਤੇ ਜਾ ਕੇ ਕਹਿ ਦਿੰਦੇ ਆ ਕਿ ਦੈਟਸ ਇਟ ਵੀ ਮੈਂ ਤਾਂ ਇੱਥੇ ਜਾਣਾ ਜਿਵੇਂ ਇੱਕ ਬੱਚਾ ਜਿੱਦ ਕਰਕੇ ਬੈਠ ਜਾਂਦਾ ਨਾ ਆਪਣੀ ਮਾਂ ਨਾਲ ਕਿ ਮੈਂ ਤਾਂ ਇਹੀ ਖਾਣਾ ਮੈਨੂੰ ਤਾਂ ਹੋਰ ਕੋਈ ਚੀਜ਼ ਨਹੀਂ ਚਾਹੀਦੀ but the thing is the reality of the matter is it is life and the reality of life is sometimes some things work out and others don't if things don't work out let's accept let's move away from it let's try something else because something else might be more interesting than what we were working towards right ਕਈ ਵਾਰੀ ਨੇਚਰ ਦੇ ਤਰੀਕੇ ਹੁੰਦੇ ਆ ਤੁਹਾਨੂੰ ਇੱਕ ਚੀਜ਼ ਤੋਂ ਦੂਜੀ ਚੀਜ਼ ਵੱਲ ਡਾਇਵਰਟ ਕਰਨਾ and let's also accept ਆਪਾਂ ਆਪਣੇ ਸਿੱਖੀਜ਼ਮ ਦੇ ਵਿੱਚ ਇੱਕ ਹੁਕਮ ਦਾ ਕਨਸੈਪਟ ਵੀ ਮੰਨਦੇ ਹਾਂ ਕਿ ਉਸ ਇਨਸਾਨ ਦਾ ਉਸ ਪਰਮਾਤਮਾ ਦਾ ਉਸ ਨੇਚਰ ਦਾ ਉਸ ਯੂਨੀਵਰਸ ਦਾ ਕੋਈ ਅਸੂਲ ਵੀ ਹੈਗਾ ਹੁਣ ਜਿਵੇਂ ਤੁਸੀਂ ਸਵਿਮਿੰਗ ਕਰਨਾ ਸ਼ੁਰੂ ਕਰੋ ਤੇ ਪਾਣੀ ਦਾ ਵਹਾਅ ਇੱਕ ਵੱਲ ਨੂੰ ਜਾ ਰਿਹਾ ਤੇ ਜੇ ਉਹਦੇ ਵਿੱਚ ਜਿਹੜੀ ਮੱਛੀ ਜਾ ਰਹੀ ਉਹ ਕਵੇ ਕਿ ਮੈਂ ਪਾਣੀ ਦੇ ਵਹਾਅ ਨਾਲ ਨਹੀਂ ਜਾਣਾ ਤਾਂ ਇਹ ਤਾਂ ਫਿਰ ਨੇਚਰ ਨੂੰ ਡਿਨਾਈ ਕਰਨ ਵਾਲੀ ਗੱਲ ਹੈ ਨਾ ਹੈਨਾ ਉਹਦੇ ਕੋਲ ਤਾਂ ਇਹ ਚੋਇਸ ਹੈ ਕਿ ਉਹ ਪਾਣੀ ਦੇ ਵਹਾਅ ਦੇ ਨਾਲ ਹੀ ਜਾਏ ਤੇ ਇਸੇ ਤਰ੍ਹਾਂ ਇਨਸਾਨਾਂ ਦੇ ਲਈ ਵੀ ਜਦੋਂ ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਸ ਲਾਈਫ ਵਿੱਚ ਆ ਜਾਂਦੀਆਂ ਬਿਕੋਜ਼ ਵੀ ਆਰ ਆਲ ਇੰਟਰਕਨੈਕਟਡ
right? In the universe, we are all interconnected. So some things definitely at some points in life will not work out. Definitely. So it is our choice now to accept that the way it is and move away from it and try something else. That's what it means. ਆਈ ਆਪਾਂ ਕਹਿੰਦੇ ਆ ਨਾ ਕਿ ਵੀ ਜਿਹੜਾ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ. There is a reason Yes. why it has not happened for you, because you may have something better coming for 100%. you. So definitely I agree with that point. So that's what it means. The next question मैं पूछना चाहूंगी कि why do we get what we focus on? ਇਹਦੀ ਮੈਂ ਸਭ ਤੋਂ ਅੱਛੀ ਐਗਜ਼ਾਮਪਲ ਤੁਹਾਨੂੰ ਇਹ ਦੇ ਸਕਦੀ ਹਾਂ ਜੀ। ਹੁਣ ਜੇ ਤੁਸੀਂ ਬਾਈ ਚਾਂਸ ਨੋਟ ਕੀਤਾ ਹੋਣਾ ਕਿ ਤੁਸੀਂ ਨਵੀਂ ਕਾਰ ਖਰੀਦੀ, ਰਾਈਟ? ਸੋ ਮੇਰੀ ਬੇਟੀ ਨੇ ਐਟ ਵਨ ਪੁਆਇੰਟ ਇਨ ਟਾਈਮ ਸ਼ੀ ਬੌਟ ਮਾਜ਼ਦਾ, ਤੇ ਉਸ ਤੋਂ ਪਹਿਲਾਂ ਉਹਨੂੰ ਸੜਕ ਤੇ ਜਾਂ ਸਾਨੂੰ ਵੀ ਕਦੀ ਮਾਜ਼ਦਾ ਨਜ਼ਰ ਨਹੀਂ ਆਈ ਸੀ। ਤੇ ਹੁਣ ਜਦੋਂ ਅਸੀਂ ਨਿਕਲਦੇ ਸੀ ਸਾਨੂੰ ਸਾਰੀਆਂ ਮਾਜ਼ਦਾ ਨਜ਼ਰ ਆਉਂਦੀਆਂ ਸੀ। ਇਹਦੇ ਨਾਲ ਵੀ ਏਦਾਂ ਹੀ ਹੁੰਦਾ। ਠੀਕ ਹੈ। ਸੋ ਦੈਟ ਮੀਨਸ ਇਸ ਐਗਜ਼ਾਮਪਲ ਮੈਂ ਤਾਂ ਦਿੱਤੀ ਹੈ ਕਿ ਜਿਹੜੀ ਵੀ ਚੀਜ਼ ਵੱਲ ਆਪਾਂ ਜੇ ਨੈਗੇਟਿਵਿਟੀ ਵੱਲ ਫੋਕਸ ਕਰਦੇ ਹਾਂ ਤਾਂ ਸਾਡੀ ਲਾਈਫ 'ਚ ਨੈਗੇਟਿਵਿਟੀ ਵੱਧ ਜਾਂਦੀ ਹੈ। ਸੋ ਜੇ ਪੋਜ਼ਿਟਿਵਿਟੀ ਵੱਲ ਫੋਕਸ ਕਰਾਂਗੇ ਤਾਂ ਸਾਨੂੰ ਸਭ ਕੁਝ ਪੋਜ਼ਿਟਿਵ ਨਜ਼ਰ ਆਏਗਾ। ਰਾਈਟ। ਸੋ ਇਹ ਜਦੋਂ ਵੀ ਤੁਹਾਨੂੰ ਇਹ ਭੁੱਲ ਜਾਏ ਆਪਣੀ ਲਾਈਫ ਦੇ ਵਿੱਚ ਕਿ ਵਾਟ ਡਸ ਇਟ ਮੀਨ, ਇਟ ਮੀਨਸ ਕਿ ਜੋ ਵੀ ਤੁਸੀਂ ਲੱਭਣ ਦੀ ਕੋਸ਼ਿਸ਼ ਕਰੋਗੇ ਉਹੀ ਲੱਭ ਜਾਏਗਾ ਤੁਹਾਨੂੰ। ਰਾਈਟ। ਤੁਸੀਂ ਚੰਗੇ ਲੋਕਾਂ ਨੂੰ ਮਿਲਣ ਦੀ ਤਮੰਨਾ ਕਰੋਗੇ ਤੁਹਾਨੂੰ ਸਾਰੇ ਪਾਸੇ ਚੰਗੇ ਲੋਕ ਨਜ਼ਰ ਆਣਗੇ। That is very true. I think मैं relate कर सकती हूँ चीज़ ਨੂੰ, ਕਿਉਂਕਿ ਮੈਂ ਆਪਣੇ ਹਸਬੰਡ ਨੂੰ ਕਦੇ-ਕਦੇ ਕਹਿੰਦੀ ਹੁੰਦੀ ਸੀ ਕਿ you know like whatever I want to become, I tend to find those people only. ਮਤਲਬ ਮੈਂ ਉਹਨਾਂ ਨਾਲ ਹੀ ਮਿਲਦੀ ਹਾਂ, ਮੈਨੂੰ ਹੋਰ ਕੋਈ ਬੰਦਾ ਦਿਖਦਾ ਹੀ ਨਹੀਂ ਹੈ ਉਹਦੇ ਥੱਲੇ। So you know it's like ਕਿ you know ਮਤਲਬ I always see people who are excelling in their lives because obviously I am a bit ambitious person and that's what I am, right? It is law of nature. It is law of nature. Exactly. And I meet people who are ambitious like that. Yeah, and another way of looking at it is ਕਿ ਤੁਸੀਂ ਟਾਰਚ ਲੈ ਕੇ ਕੰਧ ਤੇ ਜਿੱਥੇ ਵੀ ਟਾਰਚ ਪਾਓਗੇ ਤੁਹਾਨੂੰ ਕੰਧ ਦਾ ਉਹੀ ਹਿੱਸਾ ਨਜ਼ਰ ਆਏਗਾ ਨਾ। ਹਾਂਜੀ, ਬਿਲਕੁਲ। ਟਾਰਚ ਦੀ ਲਾਈਟ ਜਿੱਥੇ ਵੀ ਸ਼ਾਈਨ ਕਰੋਗੇ ਉਹੀ ਨਜ਼ਰ ਆਏਗਾ। ਸੋ ਜਿੱਥੇ ਵੀ ਤੁਸੀਂ ਆਪਣਾ ਫੋਕਸ ਚੰਗੇ ਲੋਕਾਂ ਤੇ ਪਾ ਲਿਆ ਤਾਂ ਚੰਗੇ ਲੋਕ ਨਜ਼ਰ ਆਣਗੇ। ਹਾਂਜੀ, ਹੈਨਾ? ਤੇ ਜੇ ਤੁਸੀਂ ਕਿਹਾ ਕਿ ਦੁਨੀਆ 'ਚ ਸਾਰੇ ਹੈ ਹੀ ਮਾੜੇ, ਵੀ ਕੋਈ ਮੇਰੀ ਗੱਲ ਹੀ ਨਹੀਂ ਸੁਣਦਾ, ਅੱਜ ਕੱਲ੍ਹ ਲੋਕ ਹੀ ਬੜੇ ਨੈਗੇਟਿਵ, sure enough you will come across negative people only. Right. So you need to change your focus. Yes, wherever you focus, your energy flows where your focus goes. That's what they say. Yeah. Okay. Next question. What do you mean by map is not territory? ਇਹ ਬੜਾ ਡੀਪ ਪ੍ਰਿੰਸੀਪਲ ਹੈ ਜੀ ਲਾਈਫ ਦਾ। ਮੈਪ ਇਜ਼ ਨਾਟ ਟੈਰੀਟਰੀ ਮੀਨਸ ਕਿ ਜੋ ਤੁਸੀਂ ਸਿਚੁਏਸ਼ਨ ਬਾਰੇ ਸੋਚ ਰਹੇ ਹੋ ਉਹ ਜ਼ਰੂਰੀ ਨਹੀਂ ਹੈ ਕਿ ਸੱਚ ਹੋਵੇ। ਮੈਪ ਇਜ਼ ਨਾਟ ਦ ਟੈਰੀਟਰੀ। ਲੈਟਸ ਮੀਨਸ ਕਿ ਲੈਟਸ ਸੇ ਤੁਸੀਂ ਪਰਥ ਕਦੀ ਵੀ ਨਾ ਆਏ ਹੁੰਦੇ ਤੇ ਮੈਂ ਤੁਹਾਨੂੰ ਪਰਥ ਦਾ ਇੱਕ ਨਕਸ਼ਾ ਦੇ ਦਿੰਦੀ ਤੇ ਮੈਂ ਕਹਿੰਦੀ ਸ਼ਬਰੀਨਾ ਜੀ ਕਿ ਪਰਥ ਨੂੰ ਜਿੰਨਾ ਐਕਸਪੀਰੀਅੰਸ ਕਰਨਾ ਕਰ ਲਓ ਇਸ ਨਕਸ਼ੇ ਨੂੰ ਦੇਖ ਕੇ, ਰਾਈਟ? ਤਾਂ ਤੁਸੀਂ ਕਰ ਪਾਉਂਦੇ ਨਹੀਂ ਨਾ, ਕਿਉਂਕਿ ਮੈਪ ਇਜ਼ ਨਾਟ ਦ ਟੈਰੀਟਰੀ। ਪਰਥ ਦੇ ਨਕਸ਼ੇ ਵਿੱਚ ਤੇ ਪਰਥ ਰਿਐਲਿਟੀ ਦੇ ਵਿੱਚ ਦੋ ਫਰਕ ਗੱਲਾਂ, ਠੀਕ ਹੈ? ਜਾਂ ਮੈਂ ਤੁਹਾਨੂੰ ਕਹਿ ਦਾਂ, ਤੁਸੀਂ ਕਹੋ ਕਿ ਸ਼ਬਰੀਨਾ ਜੀ ਤੁਸੀਂ ਕਹੋ ਕਿ ਮੈਨੂੰ ਸਵਿਟਜ਼ਰਲੈਂਡ ਜਾਣ ਦਾ ਬੜਾ ਸ਼ੌਕ ਹੈ ਤੇ ਮੈਂ ਤੁਹਾਨੂੰ ਸਵਿਟਜ਼ਰਲੈਂਡ ਦਾ ਨਕਸ਼ਾ ਫੜਾ ਦਿਆਂ ਤੇ ਮੈਂ ਕਹਿਣਾ ਜਿੰਨਾ ਇੰਜੋਏ ਕਰਨਾ ਕਰ ਲਓ ਇਹਨੂੰ, ਰਾਈਟ? ਪਰ ਇਟਸ ਨਾਟ ਦ ਸੇਮ। ਸਵਿਟਜ਼ਰਲੈਂਡ ਦਾ ਮੈਪ ਤੇ ਸਵਿਟਜ਼ਰਲੈਂਡ ਆਰ ਟੂ ਡਿਫਰੈਂਟ ਥਿੰਗਸ। ਸੋ ਹੁਣ ਜੇ ਲੈਟਸ ਸੇ ਕੋਈ ਸਿਚੁਏਸ਼ਨ ਐਸੀ ਹੋ ਗਈ ਹੈ ਲਾਈਫ ਦੇ ਵਿੱਚ, ਕੋਈ ਲੈਟਸ ਸੇ ਕੋਈ ਨੈਗੇਟਿਵ ਸਿਚੁਏਸ਼ਨ ਹੋ ਗਈ ਹੈ, ਠੀਕ ਹੈ? ਉਹਨੂੰ ਜੋ ਤੁਸੀਂ ਦੇਖ ਰਹੇ ਹੋ ਤੇ ਜੋ ਹੈ ਦੋ ਡਿਫਰੈਂਟ ਗੱਲਾਂ। ਸੋ ਜਦੋਂ ਵੀ ਤੁਸੀਂ ਕਿਸੇ ਸਿਚੁਏਸ਼ਨ ਨਾਲ ਜਾਂ ਕਿਸੇ ਇਨਸਾਨ ਨਾਲ ਡੀਲ ਕਰਦੇ ਹੋ ਤੁਹਾਨੂੰ ਇਹ ਸਮਝ ਆਉਣਾ ਚਾਹੀਦਾ ਕਿ ਜੋ ਮੈਨੂੰ ਦਿਸ ਰਿਹਾ ਤੇ ਜੋ ਹੈਗਾ ਇਹ ਸੇਮ ਨਹੀਂ ਹੈ। ਦੇ ਆਰ ਟੂ ਡਿਫਰੈਂਟ ਥਿੰਗਸ ਬਿਕੋਜ਼ ਤੁਹਾਡੀ ਪਰਸੈਪਸ਼ਨ ਉਸ ਚੀਜ਼ ਨੂੰ ਉਹੀ ਦੇਖ ਪਾ ਰਹੀ ਹੈ ਜੋ ਦੇਖਣਾ ਚਾਹੁੰਦੀ ਹੈ। ਤੇ ਤੁਸੀਂ ਮਤਲਬ would you focus that on Facebook, ਜਿੱਦਾਂ ਲੋਕੀ ਹੁਣ Facebook ਤੇ you know they live their lives on Facebook as compared to what they are, ਤੇ ਉਹ ਚੀਜ਼ ਵੀ ਮਤਲਬ ਕ੍ਰਿਟੀਕਲ ਥਿੰਕਿੰਗ ਦੇ ਵਿੱਚ ਆਉਂਦੀ ਹੈ? 100% ਜੀ। ਫੇਸਬੁੱਕ ਤੇ ਤੁਹਾਨੂੰ ਬੜੀ ਹੈਰਾਨੀ ਹੋਏਗੀ ਐਕਚੁਅਲੀ। ਅੱਜ ਕੱਲ੍ਹ ਮੈਂ ਇੱਕ ਉਸ ਦਿਨ ਦੇਖਿਆ ਵੀ ਕਿ ਕੋਈ ਦਿਖਾ ਰਹੇ ਸੀ ਕਿ ਕੋਈ ਲੇਡੀ ਉੱਦਾਂ ਆਪਣੇ ਆਪ ਨੂੰ ਬੜਾ ਸ਼ੋਅ ਕਰ ਰਹੀ ਸੀ ਕਿ she was a model and all of that and I was actually quite this is very relevant example and then later on this show she took her wig off and blah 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 and then she was actually a very old lady, so she was not even a young girl but she was making herself look like a young girl. ਤੇ ਇਹਦਾ ਕਹਿਣ ਦਾ ਮਤਲਬ ਹੈ ਕਿ ਜੋ ਪ੍ਰੋਫਾਈਲ ਫੇਸਬੁੱਕ ਤੇ ਲੋਕ ਤੁਹਾਨੂੰ ਦਿਖਾ ਰਹੇ ਆ ਜੋ ਤੁਹਾਨੂੰ ਦਿਖਾਣਾ ਚਾਹ ਰਹੇ ਆ, right? They just want to give you that information. They want to give you that impression that this is who we are. But ਮੈਂ ਵੈਸੇ ਫੇਸਬੁੱਕ ਤੋਂ ਥੋੜੀ ਪਰੇ ਹਟ ਕੇ ਗੱਲ ਕਰਨਾ ਚਾਹੁੰਦੀ ਹਾਂ because let's not go into that details ਕਿ ਫੇਸਬੁੱਕ ਤੇ ਕੀ ਹੋ ਰਿਹਾ, but in normal life let's say ਤੁਸੀਂ ਕਿਸੇ ਇਨਸਾਨ ਨਾਲ ਡੀਲ ਕਰ ਰਹੇ ਹੋ ਤੇ ਤੁਹਾਡੀ ਕੋਈ ਪਰਸੈਪਸ਼ਨ ਹੈ ਲਾਈਫ ਦੇ ਵਿੱਚ, ਤੁਹਾਡੀਆਂ ਪਰਸੈਪਸ਼ਨਸ ਬਣੀਆਂ ਜਿਹਦੇ ਤੁਹਾਡਾ ਇੱਕ ਨਜ਼ਰੀਆ ਚੀਜ਼ਾਂ ਨੂੰ ਦੇਖਣ ਦਾ,
ਠੀਕ ਹੈ, ਤੇ ਉਸ ਇਨਸਾਨ ਨੇ ਕੋਈ ਐਸੀ ਗੱਲ ਕੀਤੀ ਹੈ ਜਿਹੜੀ ਤੁਹਾਡੇ ਨਜ਼ਰੀਏ 'ਚ ਫਿੱਟ ਨਹੀਂ ਬੈਠਦੀ, ਠੀਕ ਹੈ। ਜਦੋਂ ਤੁਸੀਂ ਉਸ ਇਨਸਾਨ ਨੂੰ ਜੱਜ ਕਰੋਗੇ ਹੁਣ ਜਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਤੁਹਾਡੀ ਪਰਸੈਪਸ਼ਨ ਦੇ ਨਾਲ ਤੁਸੀਂ ਕਲਾਊਡਡ ਹੋਗੇ ਤੇ ਤੁਸੀਂ ਉਹਨੂੰ ਕਹੋਗੇ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਇਨਸਾਨ ਅੱਛਾ ਹੈ, ਰਾਈਟ? ਕਿ ਭਾਵੇਂ ਉਹ ਬੰਦਾ ਹੋਏ ਜਾਂ ਲੇਡੀ ਹੋਏ ਜਾਂ ਕੋਈ ਵੀ ਹੋਏ, ਪਰ whereas at the same time somebody else may find that person all right. ਸੋ ਇੱਥੇ ਆ ਕੇ ਮੈਪ ਇਜ਼ ਨਾਟ ਦਾ ਟੈਰੀਟਰੀ ਮੀਨਸ ਕਿ ਜੋ ਮੈਂ ਦੇਖ ਪਾ ਰਿਹਾ ਉਹ ਜ਼ਰੂਰੀ ਸੱਚਾਈ ਨਹੀਂ ਹੈ, ਕਿਉਂਕਿ ਜੋ ਮੈਂ ਦੇਖ ਪਾ ਰਿਹਾ it is clouded by my perception and my perception is not the same as your perception, ਸ਼ਬਰੀਨਾ ਜੀ। so let's say ਕੋਈ ਮੂਵੀ ਹੈ ਇੱਕ, ਰਾਈਟ? ਉਹ ਮੂਵੀ ਮੈਂ ਤੁਹਾਨੂੰ ਵੀ ਕਹਿ ਦਿਆਂ ਕਿ ਸ਼ਬਰੀਨਾ ਜੀ ਤੁਸੀਂ ਇਹ ਮੂਵੀ ਦੇਖੋ ਤੇ ਫਿਰ ਮੈਂ ਵੀ ਇਹ ਮੂਵੀ ਦੇਖਾਂ, so let's sit down and write down the analysis of that movie. ਤੁਹਾਨੂੰ ਲੱਗਦਾ ਕਿ ਤੁਹਾਡਾ ਐਨਾਲਿਸਿਸ ਤੇ ਮੇਰਾ ਐਨਾਲਿਸਿਸ ਸੇਮ ਹੋਏਗਾ? We are two different beings. We will have two different perceptions. Right. Depending upon what you believe. If you believe you are a negative thinker, then you will have negative analysis. If you are a positive thinker, you will have positive analysis. So ਇਹ ਚੀਜ਼ ਲਾਈਫ ਤੇ ਬਹੁਤ ਜ਼ਿਆਦਾ ਅਪਲਾਈ ਹੁੰਦੀ ਹੈ ਕਿ ਜਦੋਂ ਤੁਸੀਂ ਬੇਸਿਕਲੀ ਤੁਹਾਨੂੰ ਸਮਝ ਲੱਗ ਗਈ ਇਹ ਗੱਲ ਕਿ ਮੇਰੀ ਪਰਸੈਪਸ਼ਨ ਹਰ ਚੀਜ਼ ਨੂੰ ਕਲਾਊਡ ਕਰ ਦਿੰਦੀ ਹੈ, ਤੇ ਇਹਦਾ ਮਤਲਬ ਸੱਚਾਈ ਨੂੰ ਐਕਚੁਅਲੀ ਬੇਸਿਕ ਗੱਲ ਜਿਹੜੀ ਅੱਜ ਮੈਂ ਮੁੱਦੇ ਦੀ ਦੱਸਣਾ ਚਾਹੁੰਦੀ ਹਾਂ ਕਿ ਸੱਚ ਨੂੰ ਕੋਈ ਵੀ ਐਕਸਪੀਰੀਅੰਸ ਨਹੀਂ ਕਰ ਸਕਦਾ, ਕਦੀ ਵੀ ਸੱਚ ਨੂੰ ਕੋਈ ਨਹੀਂ ਐਕਸਪੀਰੀਅੰਸ ਕਰ ਸਕਦਾ, ਕਿਉਂਕਿ ਕਿੱਦਾਂ ਕਰੋਗੇ? ਤੁਸੀਂ ਆਪਣੀ ਪਰਸੈਪਸ਼ਨ ਨੂੰ ਤਾਂ ਪਾਕ ਕਰਨੋਂ ਰਹੇ, ਤੁਸੀਂ ਹਰ ਚੀਜ਼ ਨੂੰ ਦੇਖਣ ਲੱਗਿਆ ਆਪਣੀ ਪਰਸੈਪਸ਼ਨ ਦੀ ਐਨਕ ਲਾਈ ਹੋਈ ਹੈ, ਰਾਈਟ? ਤੇ ਤੁਸੀਂ ਇੱਕ ਤਰੀਕੇ ਨਾਲ ਦੇਖ ਰਹੇ ਹੋ, ਮੈਂ ਇੱਕ ਤਰੀਕੇ ਨਾਲ ਦੇਖ ਰਹੀ ਹਾਂ, ਮੇਰੇ ਹਸਬੈਂਡ ਇੱਕ ਤਰੀਕੇ ਨਾਲ ਦੇਖ ਰਿਹਾ, ਜਾਂ ਕੋਈ ਹੋਰ ਫੋਰਥ ਪਰਸਨ ਹੋਰ ਤਰੀਕੇ ਨਾਲ ਦੇਖ ਰਿਹਾ, ਦੈਟ ਮੀਨਸ ਅਸੀਂ ਸਾਰੇ ਉਹ ਨਹੀਂ ਦੇਖ ਪਾ ਰਹੇ ਜੋ ਹੈ। ਜਦ ਅਸੀਂ ਦੇਖ ਹੀ ਨਹੀਂ ਪਾ ਰਹੇ ਜੋ ਹੈ ਤਾਂ ਫਿਰ ਅਸੀਂ ਜੱਜ ਕਿਹਨੂੰ ਕਰ ਰਹੇ ਹਾਂ? ਸੋ ਇਹਦਾ ਮਤਲਬ ਇਹ ਸਾਰੀਆਂ ਜਜਮੈਂਟਸ ਅਰਾਊਂਡ ਪੀਪਲ ਐਂਡ ਸਿਚੁਏਸ਼ਨਸ ਐਂਡ ਲਾਈਫ ਇਨ ਜਨਰਲ are useless because they are clouded by our perceptions. Yes. ਹੈ ਨਾ? ਇੱਕ ਚੰਗਾ ਇਨਸਾਨ ਕਹਿੰਦੇ ਨੇ, ਇੱਕ ਚੰਗਾ ਇਨਸਾਨ ਸਾਰਿਆਂ ਦੇ ਵਿੱਚ ਚੰਗਾ ਹੀ ਦੇਖਦਾ, ਬਿਲਕੁਲ, ਕਿਉਂਕਿ ਉਹਦੀ ਪਰਸੈਪਸ਼ਨ ਏਦਾਂ ਦੀ ਹੈ ਨਾ, he sees good in everybody. So how can you change your perception, ਸ਼ੈਲੀ ਜੀ? ਜਿੱਦਾਂ ਆਪਾਂ ਕਹਿੰਦੇ ਆ ਕਿ ਚਲੋ ਪੋਜ਼ਿਟਿਵ ਹੋਣਾ, ਜਿਵੇਂ ਹੁਣ ਹੁੰਦੇ ਆ ਲੋਕੀ ਕਹਿੰਦੇ ਆ ਕਿ ਨਹੀਂ it's not easy to be as positive, it is easy to say be positive, think positive, meet people who are positive, but how can you change it? It's very difficult. Yes, it's difficult, yes, but it's not something impossible. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਰਿਸਪੈਕਟ ਲਿਆਉਣੀ ਪਏਗੀ ਆਪਣੇ ਮਨ ਦੇ ਵਿੱਚ। ਚੇਂਜ ਨਾਲੋਂ ਵੀ ਜ਼ਿਆਦਾ ਬੈਟਰ ਮੈਂ ਇਹ ਗੱਲ ਕਹਾਂਗੀ ਕਿ ਤੁਹਾਨੂੰ ਇਸ ਗੱਲ ਨੂੰ ਤੁਸੀਂ ਐਕਸੈਪਟ ਕਰ ਲਓ ਕਿ ਮਾਈ ਪਰਸੈਪਸ਼ਨ ਇਜ਼ ਮਾਈ ਪਰਸੈਪਸ਼ਨ and your perception is yours, and both of our perceptions are valid, right? So let's say just for the sake of this discussion ਆਪਾਂ ਇਹ ਮੰਨ ਲੈਂਦੇ ਹਾਂ ਕਿ ਤੁਹਾਡੀ ਕਿਸੇ ਸਿਚੁਏਸ਼ਨ ਬਾਰੇ ਪੋਜ਼ਿਟਿਵ ਪਰਸੈਪਸ਼ਨ ਹੈ ਤੇ ਮੇਰੀ ਨੈਗੇਟਿਵ ਪਰਸੈਪਸ਼ਨ ਹੈ, ਰਾਈਟ? ਹੁਣ ਮੈਂ ਉੱਠ ਕੇ ਕਹਦਾ ਕਿ ਸ਼ਬਰੀਨਾ ਜੀ ਤੁਹਾਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਗਈ, ਇਸ ਕਰਕੇ ਤੁਸੀਂ ਪੋਜ਼ਿਟਿਵ ਸੋਚ ਰਹੇ ਹੋ, ਤੇ ਮੈਨੂੰ ਸਮਝ ਹੈ ਤੇ ਮੈਂ which is totally wrong. ਮੈਨੂੰ ਇਸ ਗੱਲ ਨੂੰ ਮੰਨਣਾ ਪਏਗਾ ਔਰ ਮੈਨੂੰ ਇਸ ਚੀਜ਼ ਦੀ ਰਿਸਪੈਕਟ ਕਰਨੀ ਪਏਗੀ ਕਿ ਸ਼ਬਰੀਨਾ ਜੀ ਦੀ ਆਪਣੀ ਪਰਸੈਪਸ਼ਨ ਹੈ ਤੇ ਮੇਰੀ ਆਪਣੀ ਪਰਸੈਪਸ਼ਨ ਹੈ। ਹੁਣ ਜਦੋਂ ਅਸੀਂ ਇਸ ਪਰਸੈਪਸ਼ਨ ਨੂੰ ਲੈ ਕੇ ਚੱਲਾਂਗੇ ਕਿ ਸਾਰਿਆਂ ਦੀ ਪਰਸੈਪਸ਼ਨ ਵੈਲਿਡ ਹੈ, ਤਾਂ ਜਿਹੜੇ ਡਿਫਰੈਂਸ ਆਫ ਓਪੀਨੀਅਨ ਬਹੁਤ ਘੱਟ ਜਾਣਗੇ, ਬਹੁਤ ਘੱਟ ਜਾਣਗੇ। ਤੁਸੀਂ ਆਪਣੇ ਆਪ ਹੀ ਸਮਝ ਗਏ ਹੋਵੋਗੇ ਕਿ ਜੇ ਆਪਣੇ 'ਚ ਇੰਨੀ ਵੀ ਰਿਸਪੈਕਟ ਆ ਜਾਏ ਕਿ ਅਗਲਾ ਬੰਦਾ ਆਪਣੇ ਹਾਲਾਤਾਂ ਤੋਂ ਮਜਬੂਰ, ਇਟਸ ਲਾਈਕ ਸੇਇੰਗ ਕਿ ਮੈਂ ਬਲੈਕ ਗਲਾਸਿਸ ਪਾਇਆ ਤੇ ਤੁਸੀਂ ਬਲੂ ਪਾਇਆ, ਤੇ ਤੁਹਾਨੂੰ ਬਲੂ 'ਚ ਬਲੂ ਨਜ਼ਰ ਆ ਰਿਹਾ ਤੇ ਮੈਨੂੰ ਬਲੈਕ 'ਚ ਬਲੈਕ ਨਜ਼ਰ ਆ ਰਿਹਾ। And one of the ways you can change your perception, actually, what I have done over the years, and I challenge you to do that. So what I did, like, ਮੈਨੂੰ ਹਮੇਸ਼ਾ ਤੋਂ ਪਤਾ ਸੀ ਕਿ ਮੇਰੀ ਇੱਕ ਪਰਸੈਪਸ਼ਨ ਹੈ, ਔਰ ਮੈਨੂੰ ਆਪਣੇ ਹਸਬੈਂਡ ਦੀ ਪਰਸੈਪਸ਼ਨ ਵੀ ਪਤਾ ਸੀ ਔਰ ਆਪਣੀ ਡਾਟਰ ਦੀ ਪਰਸੈਪਸ਼ਨ ਵੀ ਪਤਾ ਸੀ। ਮੈਂ ਕਿਸੇ ਸਿਚੁਏਸ਼ਨ ਨੂੰ ਪਿਕ ਕਰਕੇ ਉਹਨਾਂ ਨੂੰ ਕਹਿੰਦੀ ਹਾਂ ਕਿ how would you handle this according to your perception, and then I will go to my daughter ਤੇ ਮੈਨੂੰ ਕਹਾਂਗੀ ਕਿ ਬੇਟਾ ਤੁਸੀਂ ਇਸ ਸਿਚੁਏਸ਼ਨ ਨੂੰ ਕਿੱਦਾਂ ਹੈਂਡਲ ਕਰੋਗੇ, ਤੇ ਫਿਰ ਮੈਂ ਉਹਨਾਂ ਦੀ ਪਰਸੈਪਸ਼ਨ ਨੂੰ ਬੋਰੋ ਕਰਕੇ ਉਹਨੂੰ ਪ੍ਰੈਕਟੀਕਲੀ ਪ੍ਰੈਕਟਿਸ ਕਰਦੀ ਹਾਂ। I know it is not my perception, but you try to see through their perception to understand them better. Yes, not just understand them better. I try to understand the rest of the world. Like ਜੇ ਮੈਂ ਕਹਾਂ ਕਿ ਮੇਰੀ ਪਰਸੈਪਸ਼ਨ ਦਾ ਝੰਡਾ ਲੈ ਕੇ ਮੈਂ ਖੜੀ ਹਾਂ ਕਿ the way I see is the way it is, then it's wrong. ਤੇ ਮੈਂ ਕਹਿੰਦੀ ਹਾਂ ਕਿ ਹਰਮਿੰਦਰ ਅੱਜ ਮੈਂ ਜਿੱਦਾਂ ਤੁਸੀਂ ਸੋਚ ਰਹੇ ਹੋ ਮੈਂ ਉਦਾਂ ਐਕਟ ਕਰਨਾ, ਜਾਂ ਅੱਜ ਬੇਟਾ ਜੁਗਤ ਅੱਜ ਮੈਂ ਉਦਾਂ ਦੇਖਣਾ ਹੈ ਜਿੱਦਾਂ ਤੁਸੀਂ ਦੇਖਦੇ ਹੋ, ਤੇ then that gives me a very clear picture. ਠੀਕ ਹੈ? ਸੋ ਤੁਸੀਂ ਕਿਸੇ ਦੀ ਪਰਸੈਪਸ਼ਨ ਨੂੰ ਬੋਰੋ ਕਰ ਸਕਦੇ ਹੋ, and moreover
the clear sign is if your perception is not working. Let's say ਤੁਸੀਂ ਕਿਸੇ situation, you want to make that situation work in your favor, right? ਉਸ ਇਨਸਾਨ ਦੇ ਨਾਲ ਤੁਸੀਂ you want to get along with that perception, so that person, ਤੇ ਤੁਹਾਨੂੰ somehow ਉਹਦੀ perception ਪਸੰਦ ਨਹੀਂ ਹੈਗੀ, ਪਹਿਲਾਂ ਤਾਂ ਗੱਲ ਤੁਸੀਂ ਇਹ ਆਪਣੇ ਆਪ ਵਿੱਚ acceptance ਲਿਆਓ ਕਿ that person's perception is also valid. I may not like that person, right? ਮੈਨੂੰ ਹੱਕ ਹੈ ਉਸ ਬੰਦੇ ਨੂੰ ਨਾ ਪਸੰਦ ਕਰਨ ਦਾ, ਰਾਈਟ? ਇਟਸ ਮਾਈ ਬਰਥ ਰਾਈਟ, ਮੈਂ ਕਿਸੇ ਨੂੰ ਪਸੰਦ ਵੀ ਕਰ ਸਕਦੀ ਹਾਂ, ਮੈਂ ਕਿਸੇ ਨੂੰ ਨਹੀਂ ਵੀ ਪਸੰਦ ਕਰ ਸਕਦੀ, ਪਰ ਮੈਨੂੰ ਇਹ ਹੱਕ ਨਹੀਂ ਹੈ ਕਿ ਮੈਂ ਉਹਦੀ ਪਰਸੈਪਸ਼ਨ ਨੂੰ ਇਨਵੈਲਿਡ ਕਹਿ ਦਾਂ, ਰਾਈਟ? ਹੈ ਨਾ? ਤੇ ਜਦੋਂ ਤੁਹਾਡੇ ਵਿੱਚ ਇਹ ਰਿਸਪੈਕਟ ਆ ਜਾਏਗੀ, ਇਹ ਐਕਸੈਪਟੈਂਸ ਆ ਜਾਏਗੀ, oh you will go forward in leaps and bounds, you will be fine. ਤੁਹਾਡੇ ਮਿਊਚੁਅਲ ਰਿਲੇਸ਼ਨਸ਼ਿਪਸ ਇੰਨੇ ਜ਼ਿਆਦਾ ਸਕਾਈ ਰੌਕਟਿੰਗ ਤੇ ਇੰਨੇ ਜ਼ਿਆਦਾ ਕੰਫਰਟੇਬਲ ਹੋ ਜਾਣਗੇ ਕਿਉਂਕਿ ਤੁਹਾਡੀ ਜਜਮੈਂਟ ਵਿਲ ਗੋ ਆਊਟ ਆਫ ਦ ਵਿੰਡੋ। ਯੈਸ, ਤੁਸੀਂ ਜੱਜ ਹੀ ਨਹੀਂ ਕਰੋਗੇ ਨਾ ਉਹਨਾਂ ਲੋਕਾਂ ਨੂੰ। ਯੈਸ, ਸੋ ਹਮੇਸ਼ਾ ਤੁਸੀਂ ਆਪਣੇ ਆਪ ਨੂੰ ਕਹੋਗੇ ਕਿ ਮੈਪ ਇਜ਼ ਨਾਟ ਦ ਟੈਰੀਟਰੀ, ਜੋ ਮੈਨੂੰ ਦਿਸ ਰਿਹਾ ਉਹ ਸੱਚ ਨਹੀਂ ਹੈ, ਸੱਚ ਨਹੀਂ ਹੈ। ਹੋ ਸਕਦਾ ਜੋ ਉਹਨੂੰ ਦਿਸ ਰਿਹਾ ਉਹ ਵੀ ਸੱਚ ਨਹੀਂ ਹੈ। ਸੋ ਇਸੇ ਕਰਕੇ ਕਹਿੰਦੇ ਆ ਕਿ all we can see is the perception of the reality. No one can ever experience reality. It's not possible. It's not possible. Yes. Reality ਤਾਂ ਸੌਰੀ ਸ਼ੈਲੀ ਜੀ, ਤੁਸੀਂ ਬੱਚਿਆਂ ਨਾਲ ਵੀ ਕੰਮ ਕਰਦੇ ਹੋ, ਐਜ਼ ਯੂ ਸੈਡ ਕਿ ਤੁਸੀਂ ਵਰਕਸ਼ਾਪਸ ਕਰਦੇ ਹੋ, ਸੋ ਜਿਹੜੀ ਇਹ ਪਰਸੈਪਸ਼ਨ ਦੀ ਗੱਲ ਤੁਸੀਂ ਸਾਡੇ ਨਾਲ ਕੀਤੀ ਹੈ ਇਸ ਟਾਈਮ ਤੇ, ਯੂ ਨੋ, ਬਿਕਾਜ਼ ਵੈਨਸ ਯੂਰ ਥਿੰਕਿੰਗ ਬਿਕਮਸ ਲਾਈਕ ਦਿਸ, ਜਿਵੇਂ ਤੁਸੀਂ ਕਹੋ ਕਿ ਤੁਸੀਂ ਆਪਾਂ ਇੰਡੀਆ 'ਚ ਰਹੇ ਆ ਜਾਂ ਜੋ ਵੀ ਕੰਟਰੀ 'ਚ ਆਪਾਂ ਪੜ੍ਹੇ ਆ, ਸਾਡੀ ਥਿੰਕਿੰਗ ਆਪਣੇ ਪੇਰੈਂਟਸ ਦੇ ਹਿਸਾਬ ਨਾਲ ਚੱਲਦੀ ਹੁੰਦੀ ਸੀ ਬਚਪਨ 'ਚ, ਤੇ ਹੁਣ ਯੂ ਨੋ ਯੂ ਵਿਦ ਯੋਰ ਐਕਸਪੀਰੀਐਂਸਿਸ ਯੂ ਟਰਾਈ ਟੂ ਬੀ ਲਿਟਲ ਬਿਟ ਡਿਫਰੈਂਟ ਐਂਡ ਯੂ ਲਰਨ ਥਰੂ ਦੇਅਰ ਐਕਸਪੀਰੀਐਂਸਿਸ ਕਿ ਆਪਾਂ ਨੇ ਏਦਾਂ ਨਹੀਂ ਕਰਨਾ ਜਾਂ ਉੱਦਾਂ ਨਹੀਂ ਕਰਨਾ। ਬਟ ਜਦੋਂ ਤੁਸੀਂ ਬੱਚਿਆਂ ਨਾਲ ਕੰਮ ਕਰਦੇ ਹੋ, ਡੂ ਯੂ ਥਿੰਕ ਦੈਟ ਦ ਪਰਸੈਪਸ਼ਨ ਕਨਸੈਪਟ ਜਿਹੜਾ ਤੁਸੀਂ ਹੁਣ ਸਾਨੂੰ ਡਿਸਕਸ ਕਰ ਰਹੇ ਹੋ ਸਾਡੇ ਨਾਲ, that can be implemented on kids so that they can actually understand that we cannot actually see the reality, like it's not, it's all just our perception. 100% ਜੀ। ਐਕਚੁਅਲੀ ਜਿਹੜੀ ਮੁੱਦੇ ਦੀ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਸੀ ਕਿ ਜੇ ਕੋਈ ਬੰਦਾ ਇਹ ਡਿਸਾਈਡ ਕਰ ਲੇ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਕੰਮ ਕਰਨਾ ਹੈ, ਜਾਂ like I have hired very high level of coaches for my own kids over the years. Wow. And I'm not kidding. Yes. I believe in this 100%. Like I have traveled the world to do that. I've taken my kids to work with those people. I believe in coaching that much. ਰਾਈਟ? ਕਿਉਂਕਿ ਬੱਚਿਆਂ ਦਾ ਜਿਹੜਾ ਬਲੂਪ੍ਰਿੰਟ ਬਣਦਾ ਨਾ 0 to 7 ਸਾਲ ਦੀ ਉਮਰ ਤੱਕ ਤੁਹਾਡੇ ਬੱਚੇ ਦਾ ਬਲੂਪ੍ਰਿੰਟ ਬਣ ਜਾਂਦਾ ਕਿ ਹੁਣ ਉਹਦੇ ਸੰਸਕਾਰ ਬਣ ਜਾਂਦੇ, ਉਹਨੇ ਕਿੱਦਾਂ ਸੋਚਣਾ, ਉਹਦੀ ਪਰਸੈਪਸ਼ਨ ਦੇ ਫਾਰਮੂਲੇਟਿਵ ਇਅਰਸ ਆਰ 0 to 7 years. ਰਾਈਟ? ਤੇ ਜੇ ਤੁਸੀਂ ਉਸ ਪੀਰੀਅਡ ਦੇ ਵਿੱਚ ਆਪਣੇ ਬੱਚੇ ਨੂੰ ਫੋਕਸਡ ਅਟੈਂਸ਼ਨ ਦਿੱਤੀ ਤੇ ਉਸ ਬੱਚੇ ਨੂੰ ਇਹ ਸਮਝਾਤਾ ਕਿ how you are perceiving, like you can't fully 100% impact it, but you can obviously steer it. ਉਹਨੂੰ ਐਕਸਪੀਰੀਐਂਸਿਸ ਏਦਾਂ ਦੇ ਦਿੱਤੇ ਕਿ ਉਹ ਬੱਚੇ ਦਾ ਹੁਣ ਉਹ ਫਿਲਟਰਸ ਇੰਨੇ ਵਧੀਆ ਹੋ ਗਏ, ਉਹਦੇ ਰੈਫਰੈਂਸ ਪੁਆਇੰਟ ਇੰਨੇ ਵਧੀਆ ਹੋ ਗਏ ਕਿ ਹੁਣ ਉਹ ਹਰ ਚੀਜ਼ ਨੂੰ ਉਹਨਾਂ ਰੈਫਰੈਂਸ ਪੁਆਇੰਟਸ ਦੇ ਨਾਲ ਦੇਖਦਾ ਬਾਕੀ ਲਾਈਫ ਦੇ ਵਿੱਚ, ਤਾਂ ਉਸ ਬੱਚੇ ਦੀ ਜ਼ਿੰਦਗੀ ਇੰਨੀ ਸੋਹਣੀ ਹੋ ਜਾਏਗੀ ਕਿ ਜਿਸ ਚੀਜ਼ ਦਾ ਤੁਸੀਂ ਅੰਦਾਜ਼ਾ ਹੀ ਨਹੀਂ ਲਗਾ ਸਕਦੇ। ਰਾਈਟ। ਸੋ ਜੋ ਕੋਚਿੰਗ ਟਾਈਮ ਹੁੰਦਾ ਹੈ ਜਿਹੜਾ ਤੁਸੀਂ ਮੈਂਸ਼ਨ ਕੀਤਾ ਹੈ ਕਿ 0 to 7, ਸੋ what is the best age ਜਿੱਥੇ ਤੁਸੀਂ ਬੱਚਿਆਂ ਦੀ ਕੋਚਿੰਗ ਸ਼ੁਰੂ ਕਰ ਸਕਦੇ ਹੋ, just to make them understand, because I understand ਕਿ concept ਬਹੁਤ different ਹੋਣਾ ਇੰਡੀਆ 'ਚ, nobody will definitely do this, ਉਹ ਕਹਿੰਦੇ ਕਿ ਵੀ ਅਸੀਂ ਮਾਂ-ਬਾਪ ਹੈ, ਸਾਨੂੰ ਪਤਾ ਸਾਡੇ ਬੱਚੇ ਲਈ ਸਭ ਤੋਂ ਵਧੀਆ ਕੀ ਹੈਗਾ ਹੈ, and which I think is very opposite, ਮੇਰੀ thinking ਥੋੜੀ opposite ਹੈ, because I think ਕਿ ਬੱਚੇ ਨੂੰ ਹਮੇਸ਼ਾ ਐਕਸਪੀਰੀਅੰਸ ਡਿਫਰੈਂਟ ਹੋਣਾ ਚਾਹੀਦਾ ਹੈ, ਜੋ ਪੇਰੈਂਟਸ ਨੂੰ ਹੋਇਆ ਉਹ ਨਹੀਂ ਹੋਣਾ ਚਾਹੀਦਾ ਇੰਨਾ, you know, they should have their own perception, their own boundaries, their own thinking. So ਮੈਂ ਇਹ ਸੋਚਦੀ ਹਾਂ ਕਿ ਮਤਲਬ what is the age criteria ਜਿਹੜਾ ਤੁਸੀਂ ਕਹੋਗੇ ਕਿ we should be like ਇਹਨਾਂ ਤੇ ਕੰਮ ਇਸ ਟਾਈਮ ਤੇ ਕਰ ਸਕਦੇ ਹਾਂ? I think ਤੁਹਾਡੇ ਕੁਐਸਚਨ ਦਾ ਆਨਸਰ ਮੇਰਾ ਇੰਨਾ ਵਧੀਆ ਕਿ ਜਿਹੜਾ ਸ਼ਾਇਦ ਤੁਸੀਂ ਐਕਸਪੈਕਟ ਨਹੀਂ ਕੀਤਾ ਹੋਏਗਾ। ਮੈਨੂੰ ਲੱਗਦਾ ਕਿ ਜਦੋਂ ਤੁਹਾਡੇ ਬੱਚੇ ਛੋਟੇ ਹੋਣ ਤਾਂ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਕੋਚਿੰਗ ਸੈਸ਼ਨਸ ਵਿੱਚ ਉਨਾ ਜ਼ਿਆਦਾ ਤੁਸੀਂ ਬਿਲੀਵ ਨਹੀਂ ਕਰਦੇ ਤਾਂ I think parents should get coaching 100%. That can so be that yes, because they need to know in terms of guidelines ਕਿ ਅਸੀਂ ਆਪਣੇ ਬੱਚਿਆਂ ਨਾਲ ਇੰਟਰੈਕਟ ਕਿੱਦਾਂ ਕਰਨਾ, ਕਿਉਂਕਿ ਮੇਰੇ ਨਾਲ ਕਾਫੀ ਵਾਰੀ ਐਕਸਪੀਰੀਅੰਸ ਹੋਇਆ, ਮੇਰੀ ਇਹ ਕੰਡੀਸ਼ਨ ਹੁੰਦੀ ਹੈ ਜਿਹੜੇ ਵੀ ਕਲਾਇੰਟਸ ਮੇਰੇ ਕੋਲ ਆਉਂਦੇ ਆ ਕਿ ਜੇ ਤੁਸੀਂ ਆਪਣੇ ਬੱਚੇ ਨਾਲ ਚਾਹੁੰਦੇ ਹੋ ਮੈਂ ਕੰਮ ਕਰਾਂ ਤੇ ਇਹ ਜ਼ਰੂਰੀ ਹੈ ਕਿ ਤੁਸੀਂ ਵੀ ਮੇਰੇ ਨਾਲ ਕੰਮ ਕਰੋਗੇ, ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਮੈਨੂੰ ਬੱਚੇ ਨਾਲ ਕੰਮ ਹੀ ਨਹੀਂ ਕਰਨਾ ਪੈਂਦਾ। So it's like raising a child is a team effort. Yes. Right? And that team is of the parents and the coach and the child, everybody included. Yes. ਤੇ ਜਿਹੜਾ ਬਹੁਤ ਸਾਰੀਆਂ ਐਸੀਆਂ ਸਟ੍ਰੈਟੇਜੀਜ਼ ਤੇ ਸਕਿੱਲਸ ਪੇਰੈਂਟਸ ਨੂੰ ਦਿੱਤੀਆਂ ਜਾ ਸਕਦੀਆਂ ਕਿ ਜਿਹੜੀਆਂ ਜੇ ਘਰ ਵਿੱਚ ਐਕਸਪੀਰੀਅੰਸ ਕਰਨ
ਰਾਈਟ, ਪ੍ਰੈਕਟਿਸ ਕਰਨ ਉਹਨਾਂ ਨੂੰ, ਤਾਂ ਉਹਨਾਂ ਦੀ ਲਾਈਫ ਇੰਨੀ ਵਧੀਆ ਹੋ ਸਕਦੀ ਹੈ। ਔਰ ਇਹ ਮੇਰਾ ਡ੍ਰੀਮ ਹੈ, ਜਿਹਦਾ ਮੈਂ ਬੜੀ ਵਾਰੀ ਕਿਹਾ ਅੱਗੇ ਵੀ, ਕਿ ਮੇਰਾ ਇਹ ਡ੍ਰੀਮ ਹੈ ਕਿ ਇਸ ਚੀਜ਼ ਨੂੰ ਮੈਂ ਆਪਣੀ ਕਮਿਊਨਿਟੀ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ, ਇਨ ਅ ਬਿਗ ਵੇ, ਔਨ ਅ ਬਿਗ ਪਲੇਟਫਾਰਮ, ਪੈਰੈਂਟਸ ਦੇ ਨਾਲ। ਤੇ ਮੈਂ ਅੱਜ ਫਿਰ ਓਪਨ ਪਲੇਟਫਾਰਮ ਤੇ ਸਾਰੀ ਤਰੰਗ ਟੀਮ ਨੂੰ ਵੀ ਇਨਵਾਈਟ ਕਰ ਰਹੀ ਹਾਂ ਕਿ I think we should start with some group sessions. Either we are parents or we are going to be future parents, right? And it's never too late. Never too late. And It's मैं भी never चाहनी too कि late. तुसी ये sessions लेके आओ so that we can create more awareness radio तरंग Yeah. through सारे लोगों को. And you know, because the whole world is watching you. एक ऐसा Yeah. platform है, it's not limited to only Perth or only Australia. ये अपना world over education दे सकते हैं जेरे लोग की afford नहीं कर सकते. For example, things like having a local coach in India as well. ਉਹ ਤੁਹਾਡੇ ਤੋਂ ਹੋਰ ਚੀਜ਼ਾਂ ਸਿੱਖ ਕੇ and they can always contact you ਜੇ ਉਹਨਾਂ ਨੂੰ I already work with the non-profit organization Guru Gobind Singh Study Circle in India. Okay, So very nice. I provide them with the sessions, Zoom sessions. They made a first session, I had 800 people on the Zoom. Oh my And God. YouTube. Yes. Amazing. I'm This is already amazing. doing that. That is so good, Shelly ji. I mean, I can see you coming up really, uplifting everybody's thought process ki है ना कि सानू इस हिसाब नाल चलना चाहिए, because I think Yes. The world has lost what it used to be from my understanding. है तो मैंने लगता है कि लोगों ਨੂੰ ਹੋਰ ਲੋੜ ਹੈ ਆਪਣੇ ਤੇ ਕੰਮ ਕਰਨ ਦੀ before they can actually implement that education to their children ਕਿ ਉਹ ਅੱਗੇ ਜਾ ਕੇ 100%. 100%. ਨਾਲੇ ਇਹ ਕਿੱਥੋਂ ਦੀ ਇਨਸਾਫ ਹੈ ਨਾ ਕਿ ਆਪਾਂ ਬੱਚਿਆਂ ਤੋਂ ਇੰਨੀਆਂ ਵੱਡੀਆਂ ਵੱਡੀਆਂ ਐਕਸਪੈਕਟੇਸ਼ਨਸ ਰੱਖਦੇ ਆ ਕਿ ਬੱਚੇ ਇਦਾਂ ਕਰਨ, ਬੱਚੇ ਉਦਾਂ ਕਰਨ, yet at the same time, and ਮੇਰਾ ਚੈਲੰਜ ਸਿਰਫ ਇਹ ਹੈ, and that challenge goes to you as well, Shabrina, that you have to spare at least 2 to 3 hours per month, nothing more, towards your own development, working with somebody, right? And whether you're getting ready for life in general, or you're getting ready for being a parent, or you are a current parent, or whoever, everyone who is listening to me, ਜੇ ਤੁਸੀਂ ਆਪਣੇ 1 ਮਹੀਨੇ ਦੇ ਵਿੱਚ 2-3 ਘੰਟੇ ਸਪੇਅਰ ਕਰ ਸਕਦੇ ਆ, I think that's just a very very minimal expectations from any parent. ਠੀਕ ਹੈ, ਤੇ ਬਾਕੀ ਸਾਰਾ ਮਹੀਨਾ ਤੁਸੀਂ ਉਸ ਚੀਜ਼ ਨੂੰ ਇੰਪਲੀਮੈਂਟ ਕਰੋ ਆਪਣੇ ਬੱਚਿਆਂ ਦੇ ਨਾਲ, ਤੇ ਆਪਣੀ ਲਾਈਫ ਦੇ ਵਿੱਚ ਇਨ ਜਨਰਲ I think ਤੁਹਾਨੂੰ ਆਪਣੇ ਆਪ ਹੀ ਲਾਈਫ ਸਾਈਨ ਦੇਣੇ ਸ਼ੁਰੂ ਕਰ ਦਿੰਦੀ ਹੈ ਜਦੋਂ ਚੀਜ਼ਾਂ ਚੇਂਜ ਹੁੰਦੀਆਂ, ਚੀਜ਼ਾਂ ਬਦਲਦੀਆਂ। ਐਂਡ ਮੋਰਓਵਰ ਇੱਕ ਹੋਰ 100% ਹੈਗਾ ਮੇਰਾ ਪਲਾਨ 100% ਬਣਿਆ ਹੋਇਆ ਹੈ ਜੀ। ਮੈਂ ਆਪਣਾ ਪੂਰਾ ਪ੍ਰੋਪਰਲੀ ਮੇਰਾ ਹੈ ਲਾਈਫ ਦਾ ਆਪਣਾ ਪਲਾਨ ਬਿਲਕੁਲ, ਐਂਡ ਆਈ ਥਿੰਕ ਤੁਹਾਡੀ ਵੀ ਇਹਦੇ ਚ ਹੈਲਪ ਮੈਂ ਲਵਾਂਗੀ ਜ਼ਰੂਰ ਮੂਵਿੰਗ ਫੋਰਵਰਡ। ਬਟ ਇਹ ਹੈ ਕਿ ਹਾਂ ਮਤਲਬ ਜਿਸ ਤਰੀਕੇ ਨਾਲ ਅਸੀਂ ਡਿਸਕਸ਼ਨਸ ਕਰਦੇ ਹਾਂ ਇਸ ਪਲੇਟਫਾਰਮ ਤੇ ਆ ਕੇ, ਆਈ ਵਾਂਟ ਪੀਪਲ ਟੂ ਕਮ ਅਪ, ਬਿਕਾਜ਼ ਕਾਫੀ ਲੋਕੀ ਹੈਗੇ ਹੁਣੇ ਵੀ ਝਿਜਕ ਹੁੰਦੀ ਹੈ ਉਹਨਾਂ ਨੂੰ ਕਿ ਨੋ ਲਾਈਫ ਕੋਚਸ, I don't know it is right or wrong, or ਸਾਨੂੰ ਜਾਣਾ ਚਾਹੀਦਾ ਹੈ, we don't think so, it's like worth it. But ਮੈਨੂੰ ਇਦਾਂ ਲੱਗਦਾ ਕਿ ਜੇ ਆਪਾਂ ਕੁਝ ਸੈਸ਼ਨਸ ਇੱਦਾਂ ਸ਼ੁਰੂ ਕਰੀਏ ਤੇ ਲੋਕਾਂ ਨੂੰ ਥੋੜਾ ਜਿਹਾ ਹੋਰ ਅਵੇਅਰ ਕਰਨ ਵਾਸਤੇ ਕਿ what exactly you guys or you as a person can do for them, life changing processes, and ਜਿੱਥੇ ਆਪਾਂ practical example ਦੇ ਸਕੀਏ, I think that would be really good, because ਜਿੰਨੇ ਲੋਕੀ ਜੁੜਨਗੇ I think then you can reach the target as well, ਜਿੱਥੇ ਤੁਸੀਂ mention ਕੀਤਾ ਕਿ you want to reach as many people and help as many. Definitely. I mean, right now, like my basically hiring coaches, so when it comes to my kids, I hire world-renowned coaches for them as well. ਤੇ ਮੇਰੀ ਸਰਚ ਹਾਲੇ ਤੱਕ ਖਤਮ ਨਹੀਂ ਹੋਈ, ਮੈਂ ਹਾਲੇ ਤੱਕ ਕਹਿੰਦਾ okay I can hit this and I can hit that, so ਮੈਂ ਕੰਟੈਕਟ ਵਿੱਚ ਰਹਿੰਦੀ ਆ ਸਾਰਿਆਂ ਦੇ ਨਾਲ। ਤੇ ਮੈਨੂੰ ਲੱਗਦਾ ਕਿ ਮਾਈ ਗॉड, ਜੇ ਕਿਸੇ ਬੰਦੇ ਨੂੰ ਇੰਨਾ ਵਧੀਆ ਲਾਈਫ ਦਾ ਐਕਸਪੀਰੀਅੰਸ ਹੈਗਾ ਤੇ ਤੁਸੀਂ ਉਹਦੇ ਨਾਲ ਕੰਮ ਕਰਕੇ ਆਪਣੇ ਆਪ ਨੂੰ ਅਪਸਕਿਲ ਕਰ ਸਕਦੇ ਹੋ, you can go forward in your life by 10 years, then why not? Absolutely, no, that's very true. ਹਾਂ, ਉਹ ਜਿਹੜੀ ਖੁਸ਼ੀ ਮਿਲਦੀ ਹੈ ਮੈਨੂੰ ਲੱਗਦਾ ਕਿ ਬਹੁਤ ਉਹਦਾ ਕੋਈ ਕੰਪੈਰੀਜ਼ਨ ਨਹੀਂ। ਯੈਸ, ਇਟਸ ਅਨਮੈਜ਼ਰੇਬਲ। ਬਹੁਤ ਵਧੀਆ ਗੱਲ ਹੈ। ਸੋ ਸ਼ੈਲੀ ਜੀ, ਥੈਂਕ ਯੂ ਸੋ ਮਚ ਜੀ ਸਾਡੇ ਨਾਲ ਜੁੜਨ ਵਾਸਤੇ, ਐਜ਼ ਯੂਜੂਅਲ ਸਾਡੇ ਨਾਲ ਹਮੇਸ਼ਾ ਹਰ ਸੰਡੇ ਜੁੜਦੇ ਹੋ ਐਂਡ ਲੋਕਾਂ ਨੂੰ ਹੋਰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹੋ। ਮੈਨੂੰ ਤਾਂ ਲੱਗਦਾ ਕਿ ਮੈਂ 1 ਆਵਰ ਦਾ ਸੈਸ਼ਨ ਆਪ ਹੀ ਲੈ ਲੈਣੀ ਹੈ ਤੁਹਾਡੇ ਨਾਲ ਕੁਐਸਚਨਸ ਪੁੱਛ ਕੇ, ਤੇ ਇਟਸ ਲਾਈਕ ਅ ਕਨਵਰਸੇਸ਼ਨ, ਬਟ ਆਈ ਥਿੰਕ ਆਫਟਰ ਆਈ ਫਿਨਿਸ਼ ਦ ਸੈਸ਼ਨ ਆਈ ਫੀਲ ਸੋ ਗੁੱਡ। ਥੈਂਕ ਯੂ ਸੋ I feel the same. ਮੇਰਾ schedule ਇੰਨਾ busy ਹੁੰਦਾ ਤੇ ਮੈਂ ਹਰ ਵਾਰੀ ਸੋਚਦੀ ਹਾਂ ਕਿ can I continue with these sessions anymore, but then when I wake up in the morning and I tell myself yes, because it lights me up, as you can see, like I'm not sitting here. Do you feel that somebody's forcing me to do that? No, absolutely no. So it's coming from within.
सब Yeah. कुछ ही पता लग जाता है ਉਹਦੇ ਤੋਂ कि you are so much into it and you really take your profession very seriously. वो तो पता लग ही जाता देख के कि मतलब जिस तरीके I से do. I love it. I love it. So, Like, I really want to ਬਹੁਤ see ਆਨੰਦ- you, कि ਤੁਸੀਂ ਹੋਰ sessions continue ਰੱਖੋ ਸਾਡੇ ਨਾਲ ਰੇਡੀਓ ਤਰੰਗ ਤੇ so that we can, educate more people. ਤੇ before we go ਤੇ time almost ਖਤਮ ਹੋ ਚੱਲਿਆ, so ਮੈਂ ਪੁੱਛਣਾ ਚਾਹੁੰਦੀ ਸੀਗੀ ਕਿ ਵੀ ਤੁਸੀਂ ਜੇ ਆਪਣਾ ਨੰਬਰ ਦੁਬਾਰਾ ਸਾਰੇ ਦਰਸ਼ਕਾਂ ਨੂੰ ਦੇ ਸਕਦੇ ਹੋ as usual what you do every Sunday, that will be ਹਾਂਜੀ। good so that ਜੋ ਵੀ ਲੋਕੀ ਸਾਨੂੰ ਇਸ ਵੇਲੇ ਦੇਖ ਰਹੇ ਆ ਰੇਡੀਓ ਤਰੰਗ ਦੇ ਥਰੂ they can actually contact you ਜੇ ਉਹਨਾਂ ਨੂੰ ਲੋੜ ਪਏ ਤਾਂ। ਹਾਂਜੀ, ਮੇਰਾ ਨੰਬਰ ਹੈ ਜੀ 043 23 73 993 ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ ਫੇਸਬੁੱਕ ਦੇ ਥਰੂ ਵੀ, ਤੇ ਤੁਸੀਂ ਮੈਨੂੰ ਮੇਰਾ ਫੋਨ ਨੰਬਰ ਵੀ, ਤੇ ਅਗਲੀ ਵਾਰੀ ਮੈਂ ਰਿਕੁਐਸਟ ਕਰਾਂਗੀ ਕਿ ਜੇ ਆਪਾਂ ਉਹ ਪੋਸਟ ਦੇ ਵਿੱਚ ਹੀ ਪਾ ਦਈਏ ਮੇਰਾ ਨੰਬਰ, ਐਂਡ ਆਈ ਵਿਲ ਸੈਂਡ ਯੂ ਹਾਂਜੀ ਮਾਈ ਬਿਲਕੁਲ, ਲਿੰਕ ਐਸ so that you can, that would be ਹਾਂਜੀ even better. Yeah. definitely maybe ਤੁਹਾਡੇ ਨਾਂ ਦੇ ਨਾਲ ਦੀ ਅਸੀਂ Yeah. ਤੁਹਾਡਾ ਨੰਬਰ ਲਾ ਦਈਏ ਤਾਂ that will be better. ਤੇ and next time ਜੀ ਫਿਰ ਆਪਾਂ ਦੁਬਾਰਾ ਮਿਲਦੇ ਆ ਤੇ ਇਸ ਹਿਸਾਬ ਨਾਲ ਸਾਡੀ ਗੱਲਾਂ ਬਾਤਾਂ ਚੱਲਦੀ ਰਹਿਣਗੀਆਂ। ਤੇ ਸਾਰੇ ਦਰਸ਼ਕ ਜਿਹੜੇ ਵੀ ਸਾਨੂੰ ਦੇਖ ਰਹੇ ਆ ਰੇਡੀਓ ਤਰੰਗ ਦੇ ਥਰੂ, ਪਲੀਜ਼ ਤੁਸੀਂ ਰੇਡੀਓ ਤਰੰਗ ਦਾ ਐਪ ਜ਼ਰੂਰ ਡਾਊਨਲੋਡ ਕਰ ਲਿਓ ਤੇ ਸ਼ੈਲੀ ਜੀ ਦੀ ਕੋਈ ਵੀ ਟਾਕ ਮਿਸ ਨਾ ਕਰਿਓ। I think it's very very lovely. I like to see her and her smile. I think it makes my Sunday ਜਦੋਂ ਵੀ ਮੈਂ ਆਉਂਦੀ I feel very good. So You've got a beautiful smile as well, Shabreena ji. thank you, thank you. But as you said that you have to be positive in life, and even if I get that 1 hour with you as a positive thing, it's a very big thing for me, because mainu like that you're talking to somebody who will not judge you, who doesn't know you, so Yes, it's a very very good thing for me as well. Thank you so much Shelly ji once again, te sare darshਕਾਂ ਨੂੰ ਜਿਹੜੇ ਸਾਨੂੰ ਦੇਖ ਰਹੇ ਰੇਡੀਓ ਤਰੰਗ ਤੇ, ਸਤਿ ਸ਼੍ਰੀ ਅਕਾਲ ਜੀ। Thank you. Thank you.